जस टीवी देख रहे हो तुसी, मैं के पी सिंह टू द पॉइंट में तुहाडा स्वागत करदा। पंजाब विच हमेशा ये मसला उठता है कि किसान हितैषी पार्टी कीड़ी है, किसान हितैषी धिर कीड़ी है। ये वार वार मसला उठता है। किसानों नाल जदों उन्हां दी फसलों का मसला, पानी का मसला ते बिजली सबसिडी का मसला जुड़िया होवे ते फिर सवाल वड्डे हो जाते हैं। जदों खुदकुशी भी करता होवे किसान ते उदों ये सवाल पुछने बनते हैं कि किसानां दे लई किहड़ी सरकार ने काम किया, किहड़ी नहीं किया। लड़ाई इस तो अगे जाके वध गई है जो कैप्टन अमरिंदर सिंह नूं पानी का राखा किया गया सीगा। तो हुण कैप्टन अमरिंदर सिंह दे कार्यकाल दे विचाले एक सवाल उठ खड़ा होया कि जिहड़ी बिजली सबसिडी है उस नूं इनडायरैक्ट तरीके कट लगाउण दी कोशिश की जा रही है। ये विरोधी धिरां ने सवाल चुके है, विरोधी धिरां ने सवाल इस करके चुके है कि जिहड़ी DBT नीति है कि उसके जरिए बिलों का भुगतान किया जाएगा, नहीं किया जाएगा, रुक जाएगा, जां बिजली दे मीटर लग जाएंगे। ट्यूबवैल ते एक टारगेट जिहड़ा हैगा उस टारगेट नूं किस तरीके सर किया जाए। पंजाब विच पाणी दा नुकसान हुंदा रहा, पंजाब विच खेती सैक्टर का किसान नुकसान हुंदा रहा, बहुत सारे सवाल इस विच जुड़े हुए हैं। पर इस सवाल के विचाले ये सवाल भी आ गया कि कैप्टन अमरिंदर सिंह का भगवाकरण हो गया। यह सवाल क्यों आया? यह सवाल अपने आप वड्डा हैगा। तो अकाली दल की कह रहा, आम आदमी पार्टी की कह रही है, तो कांग्रेस सरकार की कह रही है, सारे सवाल होणगे। पर साडा सवाल इक्को होवेगा, किसानों का राखा कौन? ये सारे मुद्दे ते सियासत पखी हुई है। पहला सियासी बयानबाजियां सुन लिए, उस तो बाद चर्चा के बतावांगे। जो श्रोमणी अकाली दल ने बड़ा संघर्ष किया तो मजबूरन उन्होंने बिल वापस लेने पे तो मुफ्त करनी पई। पर हुण कल जिहड़ा कैबिनेट दा मीटिंग हुई है उत्थे कैप्टन अमरिंदर सिंह ने फिर तो किसानों के पिट ते छुरा मारिया, फैसला कर लिया कि किसानों के बिल लाए जाएंगे। एक बहाना नाल जोड़ दिता कि असीं तुहानूं उहदे पैसे दे देंगे। आ एक बहाना है, निशाना उन्होंने को एक है किसानों के बिल लाए जा। मैं समूह पंजाबियों के सामने मैं वादा करना कि साड़ी पार्टी श्रोमणी अकाली दल जो जिन्हों की सोच कि किसानों वो तो वह मदद की जाए, आई सोच साड़ी पार्टी रही है, तो इस करके असी संघर्ष करांगे। किसानी की जिहड़ी संघी वो केंद्र के हाथ च देने की तैयारी है, तो दे दी जाऊगी जल्दी। पर आम आदमी पार्टी क्योंकि मुख विरोधी पार्टी है, असी इस तरह नहीं होने देवे। असी विरोध करांगे जिस लैवल पर भी सानू विरोध करना पवे। ऑलरेडी असी सारे मुल्क तो महंगी बिजली खरीद रहे हैं, तुहाडे घरां दे भी बिल जिहड़े आउंदे ने, पंजाब नाल रिलेटेड जिन्ने भी पत्रकार ने, सारे मुल्क तो महंगी घरेलू बिजली जिहड़ी है साडे कोल है। इहो जिहे एग्रीमेंट होए हुए ने कि सानू खड़े थर्मल प्लांटां दे भी पैसे देने पैंदे ने। इहदे विच सारियां दीआं सारियां पावर्स ने उह केंद्र ने आपदे कोल सेंट्रलाइज़ कर लैणियां ने। सब लाइसेंसी या फ्रेंचाइज़ डिस्ट्रीब्यूशन के खेत्र के प्राइवेट जनरेशन के खिच तो ऑलरेडी प्राइवेट प्लेयर है, पर डिस्ट्रीब्यूशन के खेत्र के लैजिस्लेशन लेके आ रही है जिदे जिमें अंबानी अडानी व्डे व्डे जोड़े है घराने वो टेक ओवर कर लेंगे, और उन्होंने मर्जी होगी भी कि लुधियाना लेना है कि जलंधर लेना है कि अमृतसर लेना है। वड्डा सवाल इक्को पूछा जाएगा इस डिबेट में, वड्डा सवाल यह पूछांगे असीं, पंजाब के किसानों को बिजली सबसिडी मिलने किस नफा नुकसान? ये दो शब्द है, इन्हों ध्यान रखियो, नफा नुकसान किस हो रहा? इस सवाल तो अं बहस करा। पैनल साडा मौजूद है, उन्होंने तारुफ करा रहा, गुरमीत मांगट कांग्रेस से बुला रहे, चरणजीत सिंह बराड़ श्रोमणी अकाली दल बुला रहे, नील गर्ग आम आदमी पार्टी बुला रहे। तिना मां का बहुत स्वागत करते हैं। पहला ही तगीद तुहानू कर रहे हैं कि एक दूजे को क्रॉस ना करने की कोशिश करियो, तो सवालों के जवाब जो तुम दे सको सीधे सीधे तो बेहतर रहेगा। सब तो पहला सवाल मैं चरणजीत सिंह बराड़ तुहानू करना चाहूँगा। चरणजीत सिंह बराड़, ਤੁਹਾਡਾ ਇਤਰਾਜ਼ ਹੈ ਕੀ ਹੈ? ਦੇਖੋ ਇੱਕ ਗੱਲ ਹੈ ਕਿ 1997 ਦੇ ਵਿੱਚ ਜਦੋਂ ਇਲੈਕਸ਼ਨ ਹੋਣ ਜਾ ਰਹੇ ਸੀ ਤਾਂ ਉਸ ਵੇਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਮੈਨੀਫੈਸਟੋ ਜਿਹੜਾ ਬਣਿਆ ਸੀ ਤਾਂ ਉਹਦੇ ਵਿੱਚ ਇੱਕ ਵਾਅਦਾ ਕਿਸਾਨਾਂ ਨਾਲ ਕੀਤਾ ਗਿਆ ਸੀ ਕਿ ਜਿਹੜੀ ਕਿਸਾਨਾਂ ਦੇ ਟਿਊਬਵੈਲਾਂ ਦੀ ਬਿਜਲੀ ਹੈ ਉਹ ਮੁਫ਼ਤ ਕਰਾਂਗੇ। ਉਸ ਵੇਲੇ ਜੇ ਤੁਸੀਂ ਯਾਦ ਕਰੋ ਤਾਂ ਜਿਸ ਦਿਨ ਸਹੁੰ ਚੁੱਕੀ ਤੇ ਮੁੱਖ ਮੰਤਰੀ ਸਾਹਿਬ ਨੇ ਚਾਰਜ ਲਿਆ ਤੇ ਪਹਿਲੇ ਦਿਨ ਇਸ ਫਾਈਲ ਤੇ ਦਸਤਖਤ ਕੀਤੇ ਸੀ ਕਿ ਕਿਸਾਨਾਂ ਦੀ ਬਿਜਲੀ ਜਿਹੜੀ ਅੱਜ ਤੋਂ ਬਿਜਲੀ ਟਿਊਬਵੈਲਾਂ ਦੀ ਆ ਉਹ ਫ੍ਰੀ ਕੀਤੀ ਜਾਂਦੀ। 2002 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ ਤਾਂ ਤੁਹਾਡੇ ਸਾਹਮਣੇ ਹੈ ਕਿ ਉਹਨਾਂ ਨੇ ਬਿਜਲੀ ਦੇ ਬਿੱਲ ਲਾਏ, ਬੜਾ ਵੱਡਾ ਵਿਦਰੋਹ ਉਹਨਾਂ ਨੂੰ ਝੱਲਣਾ ਪਿਆ। ਅਖੀਰ ਜਦੋਂ ਅਖੀਰਲਾ ਸਾਲ ਇੱਕ ਰਹਿ ਗਿਆ ਸੀਗਾ ਜਾਂ ਕੁਛ ਮਹੀਨੇ ਰਹਿ ਗਏ ਸੀਗੇ 10-11 ਤਾਂ ਉਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਇਹ ਜਿਹੜਾ ਲੋਕਾਂ ਦੇ ਰੋਹ ਅੱਗੇ ਝੁੱਕ ਕੇ ਬਿੱਲ ਜਿਹੜੇ ਆ ਫਿਰ ਮਾਫ਼ ਕਰਨੇ ਪਏ ਸੀ। ਉਸ ਤੋਂ ਲਾ ਕੇ ਸਾਰੀਆਂ ਹੀ ਪਾਰਟੀਆਂ, ਭਾਵੇਂ ਕਾਂਗਰਸ ਪਾਰਟੀ ਨੇ ਇਸ ਵਾਰੀ ਦਾ ਮੈਨੀਫੈਸਟੋ ਬਣਾਇਆ,
ਭਾਵੇਂ ਪਿਛਲੇ ਵਾਰੀ ਦਾ ਬਣਾਇਆ ਸਰਕਾਰ ਭਾਵੇਂ ਸਾਡੀ ਬਣੀ ਸੀ, ਇਸੇ ਤਰ੍ਹਾਂ ਹੁਣ ਭਾਵੇਂ ਆਮ ਆਦਮੀ ਪਾਰਟੀ ਨੇ ਇਲੈਕਸ਼ਨ ਲੜਿਆ ਸੀ। ਸਾਰੀਆਂ ਪਾਰਟੀਆਂ ਨੇ ਇੱਕ ਵਾਅਦਾ ਕੀਤਾ ਸੀ ਕਿ ਕਿਸਾਨ ਦੀ ਬਿਜਲੀ ਜਿਹੜੀ ਫ੍ਰੀ ਹੈ ਉਹ ਨਿਰੰਤਰ ਜਾਰੀ ਰਹੂਗੀ। ਔਰ ਕੈਪਟਨ ਅਮਰਿੰਦਰ ਸਿੰਘ ਨੇ ਜਿਵੇਂ ਪਿਛਲੇ ਵਾਰੀ ਪੰਜਾਬ ਦੇ ਲੋਕਾਂ ਨਾਲ ਮੈਨੀਫੈਸਟੋ 'ਚ ਵਾਅਦਾ ਕੀਤਾ ਸੀ ਪਰ ਉਸ ਤੋਂ ਮੁਕਰ ਕੇ ਬਿੱਲ ਲਾ ਦਿੱਤੇ ਸੀ, ਅੱਜ ਉਹੀ ਸਥਿਤੀ ਫਿਰ ਮੁੜ ਕੇ ਬਣਦੀ ਜਾ ਰਹੀ ਹੈ। ਕਿੰਨੇ ਬਹਾਨੇ ਜਿਹੜਾ ਹੈਗਾ ਬਿਜਲੀ ਦੇ ਬਿੱਲ ਜਿਹੜੇ ਆ ਉਹ ਲਾਉਣ ਦੀ ਤਿਆਰੀ ਹੈ ਤੇ ਕਹਿੰਦੇ ਤੁਹਾਨੂੰ ਡਾਇਰੈਕਟ ਖਾਤੇ 'ਚ ਪਾਵਾਂਗੇ। ਮੇਰਾ ਇੱਕ ਸਵਾਲ ਹੈ ਕਿ 1000 ਕਰੋੜ ਰੁਪਇਆ ਗੰਨੇ ਦਾ ਜੱਟਾਂ ਦੀ ਫਸਲ ਦਾ ਸਰਕਾਰ ਵੱਲ ਜਾਂ ਪ੍ਰਾਈਵੇਟ ਮਿੱਲਾਂ ਵੱਲ ਖੜਾ ਹੈ, ਜੇ ਉਹ ਨਹੀਂ ਸਰਕਾਰ ਦੇ ਸਕੀ ਤੇ ਜਿਹੜੇ ਕਿਸਾਨਾਂ ਦੀਆਂ ਜੇਬਾਂ ਦੇ ਵਿੱਚੋਂ ਪੈਸੇ ਕਢਾ ਲਏ ਜਾਣਗੇ ਉਹਨਾਂ ਨੂੰ ਫਿਰ ਕੀ ਗਰੰਟੀ ਹੈ ਕਿ ਵਾਪਸ ਸਰਕਾਰ ਦੇਊਗੀ? ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਇਸ ਚੀਜ਼ ਦਾ ਹਾਮੀਦਾਰ ਰਿਹਾ ਕਿ ਕਿਸਾਨ ਦੀ ਜਿਹੜੀ ਸਬਸਿਡੀ ਹੈ ਇਹ ਚੱਲਦੀ ਰਹੇ ਔਰ ਕਿਸੇ ਵੀ ਕੀਮਤ ਤੇ ਇਹ ਬਿਜਲੀ ਦੇ ਬਿੱਲ ਜਿਹੜੇ ਕਿਸਾਨਾਂ ਦੇ ਉੱਤੇ ਲੱਗਣ ਨਹੀਂ ਦੇਵਾਂਗੇ। ਠੀਕ ਹੈ ਚੰਜੀ ਬਰਾੜ, ਇੱਕ ਚੀਜ਼ ਕਲੀਅਰ ਕਰ ਦਿਓ, ਤੁਹਾਨੂੰ ਇਹ ਖਤਰਾ ਕੋਈ ਮਹਿਸੂਸ ਹੋ ਰਿਹਾ ਕਿ ਸਬਸਿਡੀ ਬੰਦ ਹੋ ਜਾਊਗੀ? ਦੇਖੋ ਮੈਂ ਤੁਹਾਨੂੰ ਨਾਲ ਉਦਾਹਰਨ ਦੇ ਦਿੱਤੀ ਹੈ ਕਿ 1000 ਕਰੋੜ ਰੁਪਇਆ ਕਿਸਾਨ ਦੇ ਗੰਨੇ ਦੀ ਜਿਹੜੀ ਪੈਸੇ ਹੈ ਉਹ ਪਿਛਲੇ ਸਾਲ ਦਾ ਵੀ, ਇੱਕ ਸਾਲ ਪਿਛਲਾ ਹੋ ਗਿਆ ਤੇ ਇਸ ਵਾਰੀ ਦੀ ਸਾਲ ਦਾ ਵੀ, ਦੋ ਸਾਲਾਂ ਦੀ ਫਸਲ ਦੇ ਪੈਸੇ ਪੈਂਡਿੰਗ ਰਹੇ ਹੈ। ਜੇ ਉਹ ਕਿਸਾਨ ਦੀ ਫਸਲ ਦੇ ਪੈਸੇ ਨਹੀਂ ਸਰਕਾਰ ਦੇ ਰਹੀ ਤੇ ਜਿਹੜੇ ਇੱਕ ਵਾਰੀ ਖਾਤੇ 'ਚ ਸਰਕਾਰ ਦੇ 'ਚ ਆ ਗਏ ਉਹਨੂੰ ਵਾਪਸ ਦੇਣ ਲਈ ਕਿੰਨਾ ਕੁ ਪਾਬੰਦ ਰਹੂਗੀ ਸਰਕਾਰ? ਇਹ ਤਾਂ ਸਰਕਾਰ ਦੇ ਕਹਿਣ ਤੇ ਹੀ ਮਨਸਰ ਹੈ ਨਾ, ਕਿਹੜਾ ਕੋਈ ਕਾਨੂੰਨ ਬਣ ਗਿਆ ਵੀ ਇਹ ਤੁਸੀਂ ਕੋਰਟ ਜਾ ਕੇ ਲੈ ਲਓਗੇ? ਠੀਕ ਹੈ, ਤੁਸੀਂ ਦੇਰੀ ਨੂੰ ਬੰਦ ਵਾਲੇ ਪਾਸੇ ਲਿਜਾ ਰਹੇ ਹੋ ਕਿ ਦੇਰੀ ਹੁੰਦੀ ਹੈ ਤੇ ਕਿਸਾਨ ਨੂੰ ਵੀ ਉਸ ਦਾ ਖਮਿਆਜਾ ਭੁਗਤਣਾ ਪੈਂਦਾ। ਨੀਲ ਗਰਗ, ਤੁਸੀਂ ਇਹ ਸਾਰੇ ਮਸਲੇ ਤੇ ਇਸ ਨੂੰ ਭਗਵਾਂ ਕਰਨ ਨਾਲ ਕਿਉਂ ਜੋੜ ਰਹੇ ਹੋ ਕਿ ਭਗਵਾਂ ਕਰਨ ਹੋ ਗਿਆ ਕੈਪਟਨ ਅਮਰਿੰਦਰ ਸਿੰਘ ਦਾ? ਦੇਖੋ ਕੇਪੀ ਜੀ, ਜਦੋਂ ਅਸੀਂ ਪਿਛਲੇ ਮਤਲਬ ਘੱਟੋ ਘੱਟ 2-2.5 ਸਾਲ ਦੇ ਕੈਪਟਨ ਸਾਹਿਬ ਦੇ ਸ਼ਾਸਨ ਕਾਲ ਦੇ ਉੱਤੇ ਨਿਗਾਹ ਮਾਰਦੇ ਹਾਂ, ਵੈਸੇ ਤਾਂ ਸਾਨੂੰ ਮਤਲਬ 2017 ਦੀ ਸ਼ੁਰੂਆਤ ਤੋਂ ਹੀ ਦੇਖ ਲੈਣਾ ਚਾਹੀਦਾ ਹੈਗਾ ਕਿਉਂਕਿ ਇਹ ਜਿਹੜੀ ਸਰਕਾਰ ਜਿਹੜੀ ਬਣੀ ਸੀ ਉਹ ਕਿਸ ਤਰੀਕੇ ਨਾਲ ਬਣੀ, ਕਿਹਨਾਂ ਨੇ ਬਣਵਾਈ, ਕਿਉਂ ਬਣਵਾਈ ਉਹ ਵੀ ਸਾਰੇ ਜਾਣਦੇ ਹਾਂ। ਔਰ ਜਿਹੜਾ ਵੀ ਕੋਈ ਫੈਸਲਾ ਜਿਹੜਾ ਹੁੰਦਾ ਕੇਂਦਰ ਦੀ ਬੀਜੇਪੀ ਸਰਕਾਰ ਦਾ ਉਹ ਇੰਨ ਭਿੰਨ ਬਿਨਾਂ ਕਿਸੇ ਉਸ ਤੋਂ ਕਿੰਤੂ ਪਰੰਤੂ ਤੋਂ ਇਹ ਲਾਗੂ ਕਰਦੇ ਨੇ। ਇਸ ਕਰਕੇ ਭਗਵਾ ਕਰਨ ਦੀ ਅਸੀਂ ਕਹਿੰਦੇ ਹਾਂ ਕਿ ਜਿਹੜਾ ਕੈਪਟਨ ਸਾਹਿਬ ਦਾ ਭਗਵਾ ਕਰਨ ਹੋ ਗਿਆ। ਜਿੱਥੋਂ ਤੱਕ ਕਿਸਾਨਾਂ ਦੀ ਸਬਸਿਡੀ ਦਾ ਸੰਬੰਧ ਹੈਗਾ, ਦੁਨੀਆਂ ਦਾ ਕੋਈ ਐਸਾ ਦੇਸ਼ ਨਹੀਂ ਹੈਗਾ ਜਿੱਥੇ ਜਿਹੜੀ ਖੇਤੀਬਾੜੀ ਹੈ ਉੱਥੇ ਸਬਸਿਡੀ ਨਾ ਦਿੱਤੀ ਜਾਂਦੀ ਹੋਵੇ। ਕਿਸਾਨਾਂ ਦੇ ਲਈ ਸਬਸਿਡੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਹੈ, ਲੇਕਿਨ ਮੈਨੂੰ ਇੱਕ ਚੀਜ਼ ਸਮਝ ਨਹੀਂ ਆਉਂਦੀ, ਇਹ ਵਿਰੋਧ ਕਰ ਰਿਹਾ ਅਕਾਲੀ ਦਲ ਇਸ ਚੀਜ਼ ਦਾ ਕਿ ਬਿਜਲੀ ਦਾ ਜਿਹੜਾ ਹੈਗਾ ਬਹੁਤ ਵਧੀਆ ਗੱਲ ਹੈ, ਪਰ ਕਿਸ ਨੈਤਿਕ ਆਧਾਰ ਤੇ ਇਹ ਵਿਰੋਧ ਕਰ ਰਿਹਾ? ਇਹਨਾਂ ਨੂੰ ਤਾਂ ਕੋਈ ਅਧਿਕਾਰ ਹੈ ਨਹੀਂ ਵਿਰੋਧ ਕਰਨ ਦਾ, ਇਹਨਾਂ ਦਾ ਤਾਂ ਯਾਨੀ ਕਿ ਹਾਲ ਹੈਗਾ ਇੱਕ ਬੰਨੇ ਜਿਹੜਾ ਹੈਗਾ ਝੂਠ ਨੂੰ ਬੜੀ ਉੱਚੀ ਉੱਚੀ 100-100 ਵਾਰ ਬੋਲੋ ਤੇ ਸ਼ਾਇਦ ਉਹ ਸੱਚ ਲੱਗਣ ਲੱਗ ਪਵੇ। ਹੁਣ ਜਿਹੜਾ ਨਵਾਂ ਜਿਹੜਾ ਬਿਜਲੀ ਸੋਧ ਬਿੱਲ ਆ ਰਿਹਾ, ਉਹ ਨਵੇਂ ਸੋਧ ਬਿਜਲੀ ਸੋਧ ਬਿੱਲ ਦੇ ਵਿੱਚ ਇੱਕ ਕੰਡੀਸ਼ਨ ਹੈਗੀ ਆ ਬਿਜਲੀ ਕਿ ਜਿਹੜੀ ਫ੍ਰੀ ਦੀ ਬਿਜਲੀ ਹੈ ਉਹ ਆਟੋਮੈਟਿਕਲੀ ਉਸਨੂੰ ਜਿਹੜਾ ਹੈਗਾ ਬੰਦ ਕਰਨ ਦੀ ਤਜਵੀਜ਼ ਹੈਗੀ ਹੈ। ਔਰ ਉਹ ਜਿਹੜੀ ਤਜਵੀਜ਼ ਕੇਂਦਰ ਸਰਕਾਰ ਲੈ ਕੇ ਆਏ ਆ, ਪੰਜਾਬ ਦੇ 3 ਮਿਨਿਸਟਰ ਉਹਦੇ ਵਿੱਚ ਨੇ, 2 ਬੀਜੇਪੀ ਦੇ ਨੇ, ਸੋਮ ਪ੍ਰਕਾਸ਼ ਜੀ ਨੇ, ਪੁਰੀ ਜੀ ਨੇ ਔਰ ਬੀਬਾ ਬਾਦਲ ਜੀ ਹੈਗੇ ਆ। ਜਦੋਂ ਤਾਂ ਕੈਬਨਿਟ ਦੀ ਮੀਟਿੰਗ ਹੁੰਦੀ ਹੈ ਉੱਥੇ ਉਸਨੂੰ ਇਹ ਹਾਂ ਕਰਦੇ ਨੇ, ਉੱਥੇ ਆਪਦਾ ਪ੍ਰੋਟੈਸਟ ਰਜਿਸਟਰ ਨਹੀਂ ਕਰਾਉਂਦੇ, ਜਦੋਂ ਬਾਹਰ ਆਉਂਦੇ ਨੇ ਤਾਂ ਉਸਦਾ ਇਹ ਵਿਰੋਧ ਕਰਦੇ ਨੇ। ਇਹ ਇਹਨਾਂ ਨੂੰ ਸਮਝ ਲੈਣਾ ਚਾਹੀਦਾ, ਹੁਣ ਜ਼ਮਾਨਾ ਬਦਲ ਗਿਆ, ਉਹ ਜ਼ਮਾਨਾ ਨਹੀਂ ਰਿਹਾ ਕਿ ਦਿੱਲੀ 'ਚ ਬੈਠ ਕੇ ਤੁਸੀਂ ਕੁਛ ਆਖੋਗੇ, ਚੰਡੀਗੜ੍ਹ ਆ ਕੇ ਕੁਛ ਆਖੋਗੇ, ਮਲੋਟ ਆ ਕੇ ਕੁਛ ਆਖੋਗੇ। ਇਹ ਚੀਜ਼ ਹੁਣ ਚੱਲਣ ਵਾਲੀ ਹੈ ਨਹੀਂ। ਇਹ ਚੀਜ਼ ਇਹਨਾਂ ਨੇ ਪਹਿਲਾਂ CAA ਦੇ ਉੱਤੇ ਵੀ ਇਹੀ ਕੀਤਾ ਸੀ, ਉੱਥੇ ਉਹਨਾਂ ਦੇ ਹੱਕ 'ਚ ਵੋਟ ਪਾਈ, ਇੱਥੇ ਆ ਕੇ ਇਹਨਾਂ ਨੇ ਰੌਲਾ ਪਾਇਆ। ਮੇਰਾ ਕਹਿਣ ਦਾ ਮਤਲਬ ਇਹ ਹੈਗਾ ਬਿਲਕੁਲ ਜਿਹੜਾ ਹੈਗਾ ਕਿਸਾਨਾਂ ਦੀ ਜਿਹੜੀ ਜਿਹਦੇ ਨਾਲ ਜਿਹੜਾ ਧੱਕਾ ਹੋਣ ਜਾ ਰਿਹਾ ਉਹ ਅਸੀਂ ਨਹੀਂ ਚੱਲਾਂਗੇ। ਸਾਡੇ ਪ੍ਰਧਾਨ ਜਿਹੜੇ ਵੀ ਆਖਿਆ ਸੀ ਉਹਦਾ ਵਿਰੋਧ ਕਰਾਂਗੇ, ਪਰ ਜਿਹੜਾ ਅਕਾਲੀ ਦਲ ਆ ਉਹ ਡਬਲ ਸਟੈਂਡਰਡ ਯੂਜ਼ ਨਾ ਕਰੇ ਤਾਂ ਉਹ ਬਿਹਤਰ ਹੈ। ਠੀਕ ਹੈ, ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਬਾਅਦ ਵਾਪਸ ਆ ਕੇ ਕਾਂਗਰਸ ਦੇ ਬੁਲਾਰੇ ਕੋਲ ਮੈਂ ਜਾਊਂਗਾ। ਇਲੈਕਟ੍ਰਿਸਿਟੀ ਅਮੈਂਡਮੈਂਟ ਐਕਟ ਜਿਹਦੇ ਕਰਕੇ ਸਾਰਾ ਮਸਲਾ ਖੜਾ ਹੋਇਆ, ਉਸ ਦਾ ਵਿਰੋਧ ਆ ਜਿਹੜਾ ਉਹ ਇਸ ਤੋਂ ਪਹਿਲਾਂ ਹੋਰ ਸੂਬੇ ਵੀ ਕਰ ਚੁੱਕੇ ਆ, ਜਿਹਦੀ ਉਹਦੇ ਵਿੱਚ ਨਵਾਂ ਨੋਟੀਫਿਕੇਸ਼ਨ ਹੈਗਾ ਉਹਨੂੰ ਨਕਾਰ ਚੁੱਕੇ ਹੈਗੇ ਆ। ਕੀ ਪੰਜਾਬ ਇਸ ਦਾ ਵਿਰੋਧ ਕਰ ਸਕਦਾ ਸੀ? ਪੰਜਾਬ ਨੂੰ ਇਸ ਦਾ ਕੀ ਫਾਇਦਾ, ਕੀ ਨੁਕਸਾਨ ਹੈਗਾ? ਪੰਜਾਬ ਦੇ ਵਿੱਚ ਜਿਹੜੇ ਪਾਣੀ ਹੈ ਉਹ ਕਿੰਨੇ ਥੱਲੇ ਜਾ ਚੁੱਕੇ ਆ, ਟਿਊਬਵੈੱਲ ਦੀ ਵਜ੍ਹਾ ਕਰਕੇ ਸਾਨੂੰ ਨੁਕਸਾਨ ਕਿੰਨਾ ਹੋਇਆ, ਫਾਇਦਾ ਕਿੰਨਾ ਹੋਇਆ, ਸਭ ਚੀਜ਼ਾਂ ਵਾਚਣ ਦੀ ਜ਼ਰੂਰਤ ਹੈਗੀ ਆ। ਬ੍ਰੇਕ ਤੋਂ ਬਾਅਦ ਵਾਪਸ ਆ ਕੇ ਇਸ ਸਿਆਸਤ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ, ਇਸ ਸਿਆਸੀ ਨਫਾ ਨੁਕਸਾਨ ਦੇ ਵਿਚਾਲੇ ਪੰਜਾਬ ਦੀ ਜਰਖੇਜ਼ ਧਰਤੀ ਦੇ ਰਾਖੇ ਕੌਣ ਹੈਗੇ ਆ, ਇਹਨਾਂ ਵਿੱਚੋਂ ਉਹ ਸਵਾਲ ਵੀ ਹੋਣਾ ਲਾਜ਼ਮੀ ਹੈ। ਬ੍ਰੇਕ ਤੋਂ ਵਾਪਸ ਆ ਰਿਹਾ ਕਿ ਪੰਜਾਬ ਦੇ ਕਿਸਾਨਾਂ ਨੂੰ ਬਿਜਲੀ ਸਬਸਿਡੀ ਮਿਲਣ ਨਾਲ ਕਿਸ ਨੂੰ ਨਫਾ ਨੁਕਸਾਨ ਆ? ਮਹਿਮਾਨ ਸਾਡੇ ਨਾਲ ਮੌਜੂਦ ਹੈਗੇ ਆ, ਕਾਂਗਰਸ ਦੇ ਬੁਲਾਰੇ ਕੋਲ ਸਵਾਲ ਲੈ ਕੇ ਜਾਣਾ ਚਾਹੂੰਗਾ ਮੈਂ ਇਸ ਵੇਲੇ। ਗੁਰਮਿਤ ਮਾਂਗਟ, 12,246
8.94 करोड़ रुपया इस साल तुसी पावर सबसिडी देना जिंदे विच किसानां दा 8,275 करोड़ रुपया। सवाल यह हैगा गुरमीत मांगर, जिहड़े तुहाडी नीति ते शक किया जा रहा, वो सवाल यह हैगा कि तुसी पावरकॉम नूं भी पैसे टाइम से नहीं दे पा रहे, तुसी गन्ना काश्तकारां नूं समय से पैसे नहीं दे पा रहे, होर किन्ने जने आ, मैं कहिंदा कहिंदा नाम लवां, गुरमीत मांगर तुसी आपदा सिस्टम सुधारो ना, तुहाडे ते शक ही ना करे कोई। केपी जी विद ऑल ड्यू रिस्पैक्ट, पहला बराड़ साहब ने भी इल्जाम लाए, नील जी ने भी इल्जाम लाए, ते सवाल भी जड़े बड़े वाजब ने। हुण तुसी ये दसो भी ये सवाल सेंटर गवर्नमेंट से भी एप्लीकेबल है, वो साढ़े ड्यूज टाइम सिर सानू दे दिया, जी एस टी शेयर दे दिया करे। अज जी सिचुएशन है, अज सिचुएशन ये मांगड़ साहब विद ड्यू रिस्पैक्ट, मैं भी तुम्हें यही गल कहना चाह रहा, जे तुहानू पता केंद्र सरकार तुहाडे नाल इदां ही करूगी, फिर तुसी किसानां दी संगी क्यों कुट रहे हो? असी देखो जी, असी नहीं कर रहे, गवर्नमेंट ऑफ इंडिया की स्कीम हैगी है डायरेक्ट अकाउंट दे विच ट्रांसफर करना, ये गवर्नमेंट ऑफ इंडिया की स्कीम है। तुसी विरोध नहीं कर सकते इस स्कीम दा, गुरमीत मांगर तुसी विरोध नहीं कर सकते इस स्कीम दा। केपी जी मेरी गल सुनो, विरोध बिल्कुल कर सकते हैं, पर हुण इन्हां दी सिचुएशन ही है, चार रखतियां भी जे आ चार चीज़ां तो एप्लीके तुसी नहीं है लागू करोगे तुहानू पैसे नहीं मिलने। हुण दसो असी कि जाइए ते कित्थे जाइए, पैसे की मिलने हैं, पैसे की मिलने हैं, कि कर्जा मिलना सानू, पंजाब नू होर कर्जा मिलना है, आरा नील करके एक मिनट, पंजाब ने कर्जा होर लेना है, असी नहीं लेना चाहते जी। असी तो देखो असी तो यही कह रहे हैं, नाले दूजी गल केपी जी ये है भी आउट ऑफ ऑल दीज फोर ऑप्शंस हले साडी कैबिनेट ने इन्हू अप्रूवल नहीं दिता हैगा, इट इज स्टिल अंडर डिस्कशन, इट इज स्टिल अंडर डिस्कशन, एदा अप्रूवल नहीं दिता। बट एंड ऑफ द डे जिहड़ी सेंटर की नीति है उहदे विच उन्होंने प्रेशर या उन्होंने मैकनिजम इदा का बना देना कि स्टेट्स नू किते ना किते जाके सरेंडर करना ही पैना है। और यही चीज मैं पूछना चाहना हाँ बराड़ साहब नू कि बराड़ साहब ਤੁਸੀਂ ਉਹਨਾਂ ਨੂੰ ਤੁਹਾਡੇ ਭਾਈਵਾਲ ਪਾਰਟੀ ਜਿਹੜੀ ਦਿੱਲੀ ਬੈਠੀ ਹੈ ਉਹਨਾਂ ਨੂੰ ਸਵਾਲ ਪੁੱਛੋ, ਖਾਂ ਤੁਸੀਂ ਸਾਡੇ ਤੇ ਜੋ ਸਵਾਲ ਪੁੱਛੀ ਜਾਂਦੇ ਉਹਨਾਂ ਤੇ ਸਵਾਲ ਪੁੱਛੋ ਵੀ ਇਦਾਂ ਤਾਂ ਕਿਸਾਨੀ ਮਰ ਜੂਗੀ, ਉੱਥੇ ਤਾਂ ਤੁਸੀਂ ਬੋਲਦੇ ਨਹੀਂ ਗੇ। ਤੁਸੀਂ ਸਾਡੇ ਸਾਡੀ ਤਾਂ ਆਲਰੇਡੀ ਪੋਜੀਸ਼ਨ ਸਰਕਾਰ ਦੀ ਇੰਨੀ ਟਾਈਟ ਹੋਈ ਪਈ ਹੈ, ਸਾਡਾ 4400 ਕਰੋੜ ਹਲੇ ਜੀ ਐਸ ਟੀ ਦਾ ਨਹੀਂ ਦਿੱਤਾ। ਦੂਜੀ ਜਿਹੜੀ ਤੁਸੀਂ ਗੱਲ ਕਰਦੇ ਹੋ ਗੰਨਾ ਕਿਸਾਨਾਂ ਦੀ, ਸਰਦਾਰ ਜੀ ਤੁਹਾਡੀ ਪਾਰਟਨਰ ਸਰਕਾਰ ਨੇ ਇੱਕ ਸਟੇਟ 'ਚ 14,000 ਕਰੋੜ ਤੋਂ ਵੱਧ ਗੰਨਾ ਕਿਸਾਨਾਂ ਦੀ ਪੇਮੈਂਟ ਕਰਨੀ ਹੈ, ਯੂਪੀ ਇਕੱਲੇ ਦੇ ਵਿੱਚ 14,000 ਕਰੋੜ ਤੋਂ ਜ਼ਿਆਦਾ। ਗੁਰਮੀਤ ਮਾਂਗੜ ਜੀ ਯੂਪੀ ਸਿਆਸਤ ਕਰਨੀ ਹੈ ਨਾ, ਫਿਰ ਯੂਪੀ ਦਾ ਡਿਬੇਟ ਕਰ ਲੈਣਾ ਮੈਂ, ਯੂਪੀ ਵਿੱਚ ਤਾਂ ਤੁਸੀਂ ਕਹਿੰਦੇ ਬਿਜਲੀ ਦੇ ਬਿੱਲ ਮਾਫ਼ ਕਰ ਦਿਓ, ਅੱਧੇ ਕਰ ਦਿਓ, ਇੱਥੇ ਕਰੋ ਨਾ, ਫਿਰ ਇੱਥੇ ਤੁਸੀਂ ਬਿਜਲੀ ਦੇ ਬਿੱਲ ਵਧਾਉਣ ਨੂੰ ਫਿਰਦੇ ਹੋ, ਜੁਰਮਾਨਾ ਤੁਹਾਨੂੰ ਲੱਗ ਚੁੱਕਿਆ ਉਹਦੇ, ਜਿਹੜਾ ਬਿਜਲੀ ਦੇ ਬਿੱਲ ਵਧਾਉਣ ਨੂੰ ਵੀ ਫਿਰ ਰਹੇ ਆ, ਉਹਦਾ ਫਾਊਂਡੇਸ਼ਨ ਸਟੋਨ ਕਿਹਨੇ ਰੱਖਿਆ? ਅਕਾਲੀ ਦਲ ਨੇ ਰੱਖਿਆ। ਤੇ ਤੁਸੀਂ ਸਰ ਉਹਨੂੰ ਐਗਰੀਮੈਂਟ ਕੈਂਸਲ ਕਰੋ ਨਾ, ਕਿਉਂ ਨਹੀਂ ਕਰਦੇ ਰਿਵਿਊ ਕਰੋ ਐਗਰੀਮੈਂਟ, ਕਿਉਂ ਨਹੀਂ ਕਰਦੇ ਤੁਸੀਂ? ਆਪਾਂ ਇਸ ਚੀਜ਼ ਦੇ ਉੱਤੇ ਆਲਰੇਡੀ ਡਿਸਕਸ ਪਹਿਲਾਂ ਵੀ ਤੁਹਾਡੇ ਚੈਨਲ ਤੇ ਦੋ ਤਿੰਨ ਵਾਰ ਕਰ ਚੁੱਕੇ ਆ, ਉਹਦੀਆਂ ਸਾਰੀਆਂ ਲੀਗੈਲਿਟੀਜ਼ ਦੇਖੀਆਂ ਜਾ ਰਹੀਆਂ ਆ, ਉਹ ਐਗਰੀਮੈਂਟ ਨੂੰ ਕਿੱਦਾਂ ਉਹਨੂੰ ਅਲਟਰ ਕੀਤਾ ਜਾ ਸਕਦਾ ਹੈ। 3 ਸਾਲ ਸਾਰੇ ਲੀਗੈਲਿਟੀਜ਼ ਨਹੀਂ ਸਮਝ ਆਈਆਂ ਸਾਨੂੰ, ਮਾਂਗੜ ਸਾਹਿਬ ਸਰਕਾਰ ਚਲਾ ਰਹੇ ਆ ਆਪਾਂ। ਚੰਜੀ ਬਰਾੜ ਤੁਸੀਂ ਆਪਦੀ ਭਾਈਵਾਲ ਸਰਕਾਰ ਨੂੰ ਕਿਉਂ ਨਹੀਂ ਕਹਿੰਦੇ ਗੇ? ਤੁਸੀਂ ਇੱਥੇ ਤੁਹਾਡੀ ਰਿਲੀਜ਼ ਹੈ ਮੇਰੇ ਕੋਲ, ਤੁਸੀਂ ਉਹਨੂੰ ਲਿਖਿਆ ਅਖੋਤੀ ਸਿੱਧੀ ਲਾਭ ਤਬਾਦਲਾ ਨੀਤੀ, ਯਾਨੀ ਕਿ DBT ਅਖੋਤੀ ਨੀਤੀ ਕਹਿ ਰਹੇ ਹੋ ਤੁਸੀਂ ਇਹਨੂੰ? ਬਰਾੜ ਸਾਹਿਬ ਦੇਖੋ, ਮੇਰੀ ਇੱਕ ਬੇਨਤੀ ਹੈ ਕਿ ਕੇਂਦਰ ਸਰਕਾਰ ਦੀਆਂ ਬਹੁਤ ਸਾਰੀਆਂ ਐਸੀਆਂ ਸਕੀਮਾਂ ਹੁੰਦੀਆਂ, ਸਟੇਟ ਨੇ ਉਹਨੂੰ ਕਿਸ ਲੈਵਲ ਤੱਕ ਲਾਗੂ ਕਰਨਾ, ਕਿਸ ਲੈਵਲ ਤੱਕ ਨਹੀਂ ਲਾਗੂ ਕਰਨਾ। ਜਿਵੇਂ ਅੱਜ ਸਾਰੀ ਮੰਗ ਉੱਠੀ ਹੈ ਕਿ ਆ ਜਿਹੜਾ ਕੇਂਦਰ ਦਾ ਬਿਜਲੀ ਵਾਲਾ ਜਿਹੜੀ ਇਹਨਾਂ ਕੁਛ ਬਿੱਲ ਵੀ ਭੇਜਿਆ, ਇਹਦੇ 'ਤੇ ਸਟੇਟ ਨੇ ਆਪਦੀ ਰਾਏ ਦੇਣੀ ਹੈ, ਅਤੇ ਰਾਏ ਇਹ ਲਿਖ ਕੇ ਦਰਜ ਕਰਾਉਣ ਵੀ ਨਹੀਂ ਅਸੀਂ ਲਾਗੂ ਕਰਾਂਗੇ, ਕਰਾਉਣ ਤਾਂ ਸਹੀ ਨਾ, ਜੇ ਨਹੀਂ ਕਰਾਉਣਗੇ ਤਾਂ ਫਿਰ ਇਹਦਾ ਮਤਲਬ ਮੇਰੀ ਬੇਨਤੀ ਇਹ ਸੁਣ ਲਓ ਕਿ ਜਿੱਥੇ ਵੀ ਵਿਰੋਧ ਦਰਜ ਕਰਾਉਣਾ ਪਿਆ, ਕਿਸਾਨਾਂ ਦੇ ਬਿਜਲੀ ਦੇ ਟਿਊਬਵੈੱਲਾਂ ਦੇ ਬਿੱਲ ਅਸੀਂ ਨਹੀਂ ਲੱਗਣ ਦੇਵਾਂਗੇ, ਕੋਈ ਵੀ ਹੋਵੇ, ਕਿਸੇ ਵੀ ਕੀਮਤ ਤੇ ਚੁਕਾਉਣੀ ਪਵੇ, ਅਸੀਂ ਬਿਜਲੀ ਦੇ ਨਾ ਇਹਨਾਂ ਨੂੰ ਲਾਉਣ ਦਈਏ ਨਾ ਕਿਸੇ ਹੋਰ ਨੂੰ ਲਾਉਣ ਦਈਏ, ਇੱਕ ਮੈਂ ਬੇਨਤੀ ਕਰਦੇ ਹਾਂ। ਇਸ ਕਰਕੇ ਦੂਜੀ ਜਿਹੜੀ ਇਹ ਵਾਰ ਵਾਰ ਕਹਿੰਦੇ ਆ ਕਿ ਸਾਡਾ ਜੀ ਐਸ ਟੀ ਬਕਾਇਆ, ਪਿਛਲੇ ਮੇਰਾ ਖਿਆਲ ਹੈ ਕਿ ਮਹੀਨੇ ਡੇਢ ਮਹੀਨੇ ਦੇ ਵਿੱਚ 6,000 ਕਰੋੜ ਰੁਪਇਆ ਪੰਜਾਬ ਸਰਕਾਰ ਨੂੰ ਆਇਆ ਜੀ ਐਸ ਟੀ ਦੇ ਬਕਾਏ ਕੋਈ ਜੋ ਕੁਛ ਸੀਗਾ। ਪਰ ਜਿਹੜਾ ਤੁਹਾਨੂੰ ਦੱਸੀ ਜਾਂਦੇ ਆ ਕਿ ਇੱਕ ਮਿੰਟ ਮਾਂਗੜ ਸਾਹਿਬ ਵਿੱਚ ਨਾ ਬੋਲੋ ਨਾ, ਮੈਂ ਬੜੇ ਸਬਰ ਨਾਲ ਸੁਣ ਰਿਹਾ,
मैं जिहड़ियां गल्लां कर रहा मैनूं उहदियां लोकां तिकर जा वड़िया दिओ। 5600 करोड़ रुपया वह थोड़ा तुसीं शराब दे विच लुटा रहे हो जां लुटाता है। 3000 करोड़ रुपया तुसीं माइनिंग च लुटाता। इस तरह होर किन्ने घपले है जिहड़े वह थोड़े सामने आई जांदे आ। उदों तां कई गुणा वड्डे घपले पंजाब च तुसीं कराई जांदे हो। जे वह लीकेज रोक लो तां पंजाब जिहड़ा वह बच सकदा है। मेरी एक बेनती है, इस करके जरूरी थोनू कौन कहिंदा कि केंद्र अगे तुसीं जे कोई गलत फैसला पंजाब दे हित च नहीं है तो उन्हें जरूर सिरे लाओ। इस करके तुसीं पंजाब दे हितां दे विच खड़ो, सारे पंजाबी थोड़े नाल खड़नगे जे जिहड़ा इह पंजाब दे हितां दे विच फैसला। ब्राड साहब मेरा सवाल ले लो, ब्राड साहब मेरा सवाल ले लो, ब्राड साहब मेरा सवाल ले लो, पूरी होण दे जी तुसीं। हां कर लो गल पूरी कर लो, तुहानूं पूरा टाइम दे रहा मैं। ब्राड साहब मेरा एक सवाल ले लो, मैं बेनती कर रहा हां, जिहड़ी एक नाल एक जिहड़ी एक इन्हां ने कहा कि बिल वधाउण दा फाउंडेशन किने रख्या, ओह फाउंडेशन मांगड़ साहब तुहाडी पार्टी दे मुख्यमंत्री दे दफ्तर ने रख्या। जदों 4300 करोड़ रुपए दे जिहड़े कोर्टां दे विच केस सी ओह जाणबुझ के हारे गए। कौन उहदे च लिप्त हैगा इहदी तुसीं सीबीआई जांच करा लो, पता लग जूगा। जदों एडे एडे वड्डे बिल ते घपले पैणगे तां उदों लोकां दे उत्ते बोझ पैणा ही पैणा। तीजी गल जिहड़ी मैं एक बेनती करदे आ कि एक नील गर्ग साहब ने गल उठाई सी कि यह फैसले का स्वागत करते हैं, जे पंजाब के हित च हो नहीं होगा असं नहीं करांगे। पर मैं एक बेनती करते हैं, केजरीवाल साहब ने कदे एक भी फैसले का विरोध नहीं किया। साढ़े तो हथ च सरकार ही है नहीं गी इतों की, असं विरोध दर्ज करा सकते हैं। जो लोकल सरकार हो लिखती रूप च करावे, पर केजरीवाल साहब का भी कोई विरोध। चलो ब्राड साहब मैंने एक चीज दस दो, ब्राड साहब इहदा मतलब कैप्टन सरकार का ही भगवाकरण हो गया, केजरीवाल सरकार का ही भगवाकरण हो गया। आप ऐसे डिबेट कर लें? नहीं मैं ये नहीं कहूंगा, क्योंकि ये बड़े भैड़े जे दोष बनते हैं किसी की। भगवाकरण शब्द माड़ा सर, पार्टी कर देना भगवाकरण शब्द माड़ा। मैं किसी पार्टी दूजी पार्टी के मर्ज करने की ज उस किस्म की गल कहनी। मैं ये कहूंगा कि पंजाब की जनता के नाल धोखा होगा, बड़ा धोखा होगा, बड़ा वड्डा धोखा कर रहे हैं इस किस्म। नील गर्ग जी, नील गर्ग तुम जो इलैक्ट्रिसिटी अमेंडमेंट एक्ट की जिक्र कर रहे थे, सारा कुछ उस करके ही हो रहा है जां भगवाकरण करके हो रहा? देखो सब तो पहले मैं एक मैं छोटी जी गल होर कह लैन दिओ। पिछले 28 साल 1992 तो लैके 2020 तक 13 साल कांग्रेस ने राज किया हैगा, 15 साल राज किया अकाली दल ने, और पंजाब नू ऐसे विशेष साइकिल दे विच फसाता जिथों अगे बिल्कुल अंधेरा ही अंधेरा नजर आ रहा है। इहदी फाउंडेशन भी इत्थे ही है। जिहड़ी कैबिनेट की कल मीटिंग हुई उस दे विच जिहड़ा बजट मैनेजमेंट बिल 2013 दे विच तब्दीली करके जिहड़ा पहला रूल 3% GDP दा आपां कर्ज लै सकदे सी उसनूं 3 तों 5 तक किया गया, जिसका मतलब है कि 12,000 करोड़ रुपये एक्सट्रा यह होर लोन लैणगे ते और पंजाब नूं जिहड़ा हैगा होर लोन दे चक्करां दे विच घेरे दे विच घूमण के विच फसाउणगे, जिहड़ा कि ऑलरेडी जिहड़ा हैगा 2.5 लाख करोड़ रुपये का कर्जा पिछले जिहड़ा इकनोमिक सर्वे के मुताबिक साडे पंजाब दे जुम्मे हैगा। इहदा नुकसान की होएगा जिहड़ा पंजाब दे जो जिहड़ा रिवेन्यू है, पहली गल तां पंजाब दे विच माफिया पंजाब की जड़ जड़ दे विच इन्हां लोकां ने बिठाता, इन्हां दोनों पार्टियां ने उही घुन वांग खाई जा रहा हैगा। और दूसरा जे थोड़ा बहुत रिवेन्यू आंदा भी हैगा तां उह करजे दीआं किश्तां मोड़न दे विच जिहड़ा हैगा उह चला जांदा। और केंद्र सरकार ने कंडीशन लगाई है कि जेकर तुसीं इस नूं 5% जिहड़ा हैगा कर्जा लओगे तां तुहानूं जिहड़ा बिजली की सबसिडी जिहड़ी उह बंद करनी पएगी। और जिहड़ा नवा एक्ट आ रहा बिजली सोध बिल 2020 सारियां शक्तियां जिहड़ियां केंद्र सरकार ने एक एजेंसी बना के उसके हाथ दे विच देतियां, तुसीं अपील भी नहीं कर सकोगे। पंजाब ते पहला ही महंगी बिजली की मार चल रही है अकाली दल की बदौलत, जिहड़ा इन्होंने समझौता किया हुण इत्थों तक कि जिहड़ा हाई कोर्ट सुप्रीम कोर्ट ने जिहड़ा डिसीजन दिता हैगा जुर्माना लाया 18 लाख प्रति यूनिट का, ते जिहड़ा जंतर प्राइवेट जानी कि थर्मल प्लांट ने लगाना सी उहदा जिहड़ा खर्चा भी जिहड़ा हैगा लोकां दे जुम्मे पाया जा रहा है। इहदे च आम लोकां दा की कसूर है? कि इह ब्राड़ साहब की पार्टी का कसूर नहीं जिन्हां ने उस वक्त समझौते किए? कि इहदे विच गुरप्रीत बहरा की पार्टी का कसूर नहीं जिन्होंने वादा किया समझौते रद्द करांगे या रिव्यू करांगे? यह लोगों नूं बेवकूफ बनाना बंद कर देन। असलियत यह हैगी है कि लोगों तो माफी मंगन पंजाब के लोगों को कि असी पंजाब नूं जिहड़ा हैगा पंजाब का बेड़ा गर्क करता सत्यानाश करता, सानू माफ कर दो, शायद लोग माफ कर देन। एक छोटा होर ब्रेक लूंगा, ब्रेक तो वापस आके यह सवाल भी होगा कि जिहड़े पंजाब दे विच बिजली दे बिल है उन्हां दा दरां वधाउण दे जिहड़ा जिक्र हो रहा कि बिजली दीआं कीमतां वध जाणगीआं, उन्हां सवालों के विचाले कोविड-19 का जो सवाल आउंदा उदों बिजली दे बिल वधाए जाने, बिजली दे बिल माफ़ करने, बहुत सारे सवाल है कि है
पर कैप्टन अमरिंदर सिंह की सरकार दे वेले पंजाब दे विच लोकां नूं महंगी बिजली दा झटका वार वार लगता पिया, एक बार फिर लगन की तैयारी है की है। फिर सवाल यह आता किसानों का राखा कौन है, जो सारे आपदे आपनूं पानी का राखा कहिंदे सी, कैप्टन अमरिंदर सिंह कहिंदे सीगे पंजाब दे पानी बाहर नहीं जाणगे। हुण इह ट्यूबवैल का मसला तो इहदे च पानी का मसला जुड़िया होया। जे सरकार वाकई ही DBT जरिए यह किसानों नूं पैसे वापस करन जा रही है तो सरकार ठोक वजा के कहिंदी क्यों नहीं, असीं आपदे फैसले ते खड़े हैं, क्यों उन्हां नूं इल्जाम सुनने पै रहे हैं, इस सवाल का जवाब की होएगा। ब्रेक तो वापस आ रहे कि पंजाब के किसानों बिजली सबसिडी मिलने किस नफा नुकसान। गुरमीत मांगट, जदों अकाली दल भाजपा सरकार ने ट्यूबवैल के कनैक्शन बहुत ज़्यादा दिते सीगे, तुसी लोगों ने विरोध भी जताया सीगा, जे तुहानूं लगता कि इस ट्यूबवैल कनैक्शन या ट्यूबवैल से दिती जाने वाली सबसिडी नाल पंजाब के पानी बच सकते हैं, जां पंजाब के पानी जिहड़े बर्बाद हो रहे हैं वह बच सकते हैं, DBT जे तुहानूं चंगी लगती है तो तुसी ठोक वजा के कहिंदे क्यों नहीं? गुरमीत मांगट, ਤੁਸੀਂ ਹਜੇ ਵੀ ਕਹਿ ਰਹੇ ਆ ਹਜੇ ਵਿਚਾਰ ਅਧੀਨ ਹੈ ਜੀ, ਡਰਦੇ ਜੇ ਕਿਉਂ ਪਏ ਹੋ ਤੁਸੀਂ? ਖੁੱਲ ਕੇ ਕਹੋ ਨਾ, ਜੇ ਤੁਹਾਡੇ ਫੈਸਲੇ ਦਾ ਮੈਂ ਖੁੱਲ ਕੇ ਕਹਿ ਦੋ। ਗੁਰਮੀਤ ਮਾਂਗਟ, KP ਜੀ ਇਦਾਂ ਆ, ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਬੜੇ ਉਹਦੇ ਪ੍ਰੋਸ ਐਂਡ ਕੌਨਸ ਦੇਖਣੇ ਪੈਂਦੇ ਆ, ਠੀਕ ਹੈ ਜੀ? ਦੇਖੋ ਨੈਗੇਟਿਵ ਉਹਦੇ ਤੇ, ਜਿਵੇਂ ਕਿ ਨੀਲ ਜੀ ਨੇ ਆਖਿਆ ਵੀ ਇਹਦਾ ਸੈਂਟਰਲਾਈਜੇਸ਼ਨ ਹੋ ਜਾਣਾ ਇੱਕ ਕੋਈ ਇੰਨੀ ਕਿਸੇ ਵੀ ਸੂਬੇ ਲਈ, ਨਾਟ ਈਵਨ ਪੰਜਾਬ, ਕਿਸੇ ਵੀ ਸੂਬੇ ਲਈ ਇਹ ਕੋਈ ਚੰਗੀ ਗੱਲ ਨਹੀਂ। ਬਟ ਔਨ ਆ ਲਾਈਟਰ ਨੋਟ ਜੇ ਆਪਾਂ ਵੇਖੀਏ ਵੀ ਇਸ ਵੇਲੇ ਪੰਜਾਬ ਦੇ ਵਿੱਚ 26 ਲੱਖ ਕਿਸਾਨ ਨੇ ਤੇ ਜਿਹਨਾਂ ਵਿੱਚੋਂ ਜਿਹੜੇ ਪਾਵਰ ਸਬਸਿਡੀ ਹੈ ਇਹ ਸਿਰਫ ਮਾਤਰ 10 ਲੱਖ ਕਿਸਾਨਾਂ ਨੂੰ ਮਿਲ ਪਾ ਰਹੀ ਹੈ, ਠੀਕ ਹੈ? ਤੇ ਇਹਦੇ ਨਾਲ ਕੀ ਹੈ ਵੀ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਦਾ ਜਿਹੜਾ ਹੈਗਾ ਹੈ ਇਹਨੂੰ ਇਸੇ ਕਰਕੇ ਕੈਬਨਿਟ 'ਚ ਡਿਸਕਸ ਕੀਤਾ ਗਿਆ ਵੀ ਇਹਦੇ ਪ੍ਰੋਸ ਕੀ ਹੈ ਤੇ ਕੌਨਸ ਕੀ ਹੈ। ਗੁਰਮੀਤ ਮਾਂਗਟ, ਜਿਹੜਾ ਵਿਚਾਰਾ ਛੋਟਾ ਕਿਸਾਨ ਹੈਗਾ, ਮੈਂ ਵਿਚਾਰਾ ਸ਼ਬਦ ਨਹੀਂ ਵਰਤੂੰਗਾ, ਗਲਤੀ ਨਾਲ ਵਰਤਿਆ ਗਿਆ, ਵਿਚਾਰਾ ਨਹੀਂ ਕਿਸਾਨ ਕਿਸਾਨ ਹੁੰਦਾ, ਜਿਹੜਾ ਛੋਟਾ ਕਿਸਾਨ ਹੈ ਉਹਦੇ ਕੋਲ ਬਿੱਲ ਭਰਨ ਜੋਗੇ ਪੈਸੇ ਨਹੀਂ ਹੋਣਗੇ, ਉਹ ਤਾਂ ਮਰ ਜੂਗਾ ਨਾ। ਗੁਰਮੀਤ ਮਾਂਗਟ, ਤੁਸੀਂ ਉਸ ਕਿਸਾਨ ਦਾ ਕਦੇ ਸੋਚਦੇ ਹੋ? ਤੁਸੀਂ ਖੁਦ ਕਿਸਾਨੀ ਪਰਿਵਾਰ ਨਾਲ ਸੰਬੰਧ ਰਹੇ। ਗੁਰਮੀਤ ਮਾਂਗਟ, ਸਵਾਲ ਲੈ ਲਓ, ਸਵਾਲ ਲੈ ਲਓ, ਉਸ ਕਿਸਾਨ ਬਾਰੇ ਕੀ ਸੋਚਦੇ ਹੋ ਤੁਸੀਂ ਸਰ, ਜਿਹਦੇ ਤੁਸੀਂ ਕਰਜ਼ੇ ਮਾਫ਼ ਕਰਨੇ ਸੀਗੇ, ਬਾਅਦ ਤੁਸੀਂ ਬਣਾਉਣ ਲੱਗ ਪਏ, ਸਲੈਬ ਬਣਾਉਣ ਲੱਗ ਪਏ, ਅਸੀਂ 2 ਏਕੜ ਦਾ 2.5 ਏਕੜ ਦਾ ਉਹ ਸਲੈਬਾਂ ਤੁਸੀਂ ਸ਼ੁਰੂ ਕਰਤੀਆਂ। ਗੁਰਮੀਤ ਮਾਂਗਟ, ਉਹ ਕਿਸਾਨ ਤਾਂ ਮਰੂਗਾ, ਜਿਹੜੇ ਧਨਾੜ ਕਿਸਾਨ ਹੈ, ਜਿਹੜੇ ਵੱਡੇ ਕਿਸਾਨ ਹੈ, ਜਿਹੜੇ ਸਬਸਿਡੀ ਛੱਡਣ ਨੂੰ ਤਿਆਰ ਨਹੀਂ ਹੈਗੇ, ਜਿਹੜਾ ਤੁਸੀਂ ਵਲੰਟਰਲੀ ਇੱਕ ਵਾਰੀ ਕਿਹਾ ਵੀ ਸੀਗਾ, ਉਹਦੇ ਬਾਰੇ ਮੈਨੂੰ ਜਾਣਕਾਰੀ ਦੇ ਦਿਓ, ਉਹਦੇ ਬਾਰੇ ਤੁਸੀਂ ਕਿੰਨੇ ਸਫਲ ਹੋ ਗਏ, ਉਹ ਛੜਾ ਕੇ ਦਿਖਾ ਦਿਓ ਕੋਈ ਸਬਸਿਡੀ। KP ਜੀ ਇੱਦਾਂ ਆ ਕਿ ਦੇਖੋ, ਜੇ ਜਿਹੜੀ ਚੀਜ਼ ਸਾਡੇ ਮੈਨੀਫੈਸਟੋ ਦੇ ਵਿੱਚ ਲਿਖੀ ਸੀ, ਠੀਕ ਹੈ, ਵੀ ਸਟੈਂਡ ਬਾਏ, ਇਸੇ ਕਰਕੇ ਵਲੰਟਰਲੀ ਕਿਹਾ ਸੀਗਾ ਵੀ ਜੇ ਕੋਈ ਕਿਸਾਨ ਭਰਾ ਇਹਦੀ ਸਬਸਿਡੀ ਛੱਡਣਾ ਚਾਹੁੰਦਾ ਆ ਤੇ ਉਹ ਛੱਡ ਦੇਵੇ, ਠੀਕ ਹੈ? ਨਾ ਤੁਸੀਂ ਇੱਕ ਪੁਆਇੰਟ ਰੇਜ਼ ਕੀਤਾ ਵੀ ਛੋਟੇ ਕਿਸਾਨ, ਦੇਖੋ ਜੀ ਜਿਹੜਾ ਕਰਜ਼ਾ ਮਾਫ਼ੀ ਵੀ ਹੋਇਆ ਤੇ ਉਹ ਸਲੈਬਾਂ ਇਸੇ ਕਰਕੇ ਬਣਾਈਆਂ ਗਈਆਂ ਕਿ ਜਿਹੜਾ ਇਸ ਚੀਜ਼ ਦਾ ਬੈਨੀਫਿਟ ਹੈ ਉਹ ਸਭ ਤੋਂ ਪਹਿਲਾਂ ਜਿਹੜਾ ਛੋਟਾ ਕਿਸਾਨ ਹੈ ਉਹਨੂੰ ਦਿੱਤਾ ਜਾਵੇ, ਠੀਕ ਹੈ ਜੀ? ਉਸ ਤੋਂ ਬਾਅਦ KP ਜੀ ਜਿਹੜੇ ਬਿਜਲੀ ਦੇ ਬਿੱਲਾਂ ਦੀ ਗੱਲ ਹੈ, ਇਸੇ ਕਰਕੇ ਇਹ ਵਿਚਾਰ ਅਧੀਨ ਹੈਗਾ ਕਿ ਉਹਦੇ ਜੇ DBT ਆਪਾਂ ਲਿਆਉਂਦੇ ਹਾਂ ਉਹਦੇ ਨਾਲ ਉਹਨਾਂ ਦੀ ਫਾਈਨੈਂਸ਼ੀਅਲ ਸਟੇਟਸ 'ਤੇ ਕੀ ਇੰਪੈਕਟ ਪਏਗਾ, ਕਿ ਉਹਨਾਂ 'ਤੇ ਹੋਰ ਬੋਝ ਪਏਗਾ, ਕਿ ਉਹਨਾਂ ਨੂੰ ਮਤਲਬ ਬਿੱਲ ਨਾ ਆਉਣ ਉਹਦੇ 'ਚ ਉਹਨਾਂ ਨੂੰ ਜ਼ਿਆਦਾ ਫਾਇਦਾ ਹੁੰਦਾ ਹੈ ਜਾਂ ਇਹਦੇ ਵਿੱਚ ਫਾਇਦਾ ਹੁੰਦਾ, ਇਹ ਚੀਜ਼ ਨੂੰ ਸਟੱਡੀ ਕੀਤਾ ਜਾ ਰਿਹਾ। ਇਹ ਕੋਈ ਮੋਦੀ ਜੀ ਵਾਂਗੂ ਨਹੀਂ ਵੀ ਸ਼ਾਮ ਨੂੰ ਆ ਕੇ 8 ਵਜੇ ਕਹਿ ਦਿੱਤਾ ਵੀ ਕੱਲ੍ਹ ਤੋਂ ਇੱਦਾਂ ਹੋ ਜਾਣਾ, ਇੱਦਾਂ ਬਿਲਕੁਲ I am sure ਵੀ ਪੰਜਾਬ ਦੇ ਵਿੱਚ ਤਾਂ ਐਟਲੀਸਟ ਕੋਈ ਵੀ ਸਰਕਾਰ ਭਾਵੇਂ ਸਾਡੀ ਹੋਵੇ ਭਾਵੇਂ ਅਕਾਲੀ ਦਲ ਦੀ ਹੋਵੇ, ਇੱਦਾਂ ਦੇ ਤੁਗਲਕੀ ਫਰਮਾਨ ਮੇਰੇ ਖਿਆਲ ਨਾਲ ਕੋਈ ਸਰਕਾਰ ਨਹੀਂ। ਗੁਰਮੀਤ ਮਾਂਗਟ, ਇੱਕ ਸਵਾਲ ਦਾ ਜਵਾਬ ਦੇ ਦਿਓ, ਕਿੰਨੇ ਜਿਹੜੇ ਧਨਾੜ ਕਿਸਾਨ ਆ, ਜਿਹੜੇ ਸਿਆਸਤਦਾਨ ਹੈ ਜਿਨ੍ਹਾਂ ਨੇ ਸਬਸਿਡੀ ਛੱਡੀ ਆ, ਕਾਂਗਰਸ ਦੱਸ ਦਿਓ ਇਕੱਲੇ, ਬਾਕੀ ਮੈਂ ਪੁੱਛ ਲੂੰਗਾ। ਦੇਖੋ ਜੀ ਇਹਦਾ ਤੇ ਮੇਰੇ I don't have any input on that, ਮੈਂ ਝੂਠ ਨਹੀਂ ਬੋਲੂੰਗਾ, ਮੇਰੇ ਕੋਲ ਇਸ ਚੀਜ਼ ਦੀ ਕੋਈ ਉਹ ਨਹੀਂ ਹੈਗੀ, ਮੈਂ ਆਪਦੀ ਗੱਲ ਕਰਾਂ ਤੇ ਮੈਂ ਕੋਈ ਸਬਸਿਡੀ ਗਵਰਨਮੈਂਟ ਤੋਂ ਅਵੇਲ ਨਹੀਂ ਕਰ ਰਿਹਾ ਹੈਗਾ ਜੀ। ਕਿੰਨੇ MLA ਆ ਜਿਹੜੇ, ਕਿੰਨੇ MLA ਆ ਜਿਨ੍ਹਾਂ ਦੇ ਉਹਨਾਂ ਦੇ ਪੜ੍ਹ ਲਈ ਉਹ ਐਫੀਡੇਵਿਟ ਦਿੱਤੇ ਹੋਏ, ਉਹਦੇ ਵਿੱਚ ਪੇਸ਼ਾ ਖੇਤੀਬਾੜੀ ਲਿਖਿਆ ਹੋਇਆ? ਗੁਰਮੀਤ ਮਾਂਗਟ, ਮੈਂ ਉਹ 'ਤੇ ਇੱਕ ਦਿਨ ਡਿਬੇਟ ਵੀ ਕੀਤੀ ਸੀ ਵੱਖਰੇ ਤੌਰ 'ਤੇ। ਸਵਾਲ ਇਹ ਆ ਮਾਂਗਟ ਸਾਹਿਬ, ਕਿਸੇ ਨੇ ਵਲੰਟਰਲੀ ਛੱਡੀ, ਇਹਦਾ ਮਤਲਬ ਬਿੱਲ ਤਾਂ ਉਹ ਭਰ ਦੇਣਗੇ ਸਾਰੇ, ਉਦੋਂ ਬਾਅਦ ਉਹਨਾਂ ਦੇ ਖਾਤਿਆਂ 'ਚ ਵਾਪਸ ਆ ਜਾਣਗੇ, ਛੋਟਾ ਕਿਸਾਨ ਬਿੱਲ ਨਹੀਂ ਭਰ ਸਕੂਗਾ, ਉਹਦਾ ਕਨੈਕਸ਼ਨ ਤੁਸੀਂ ਕੱਟੋਗੇ, ਗੱਲ ਖਤਮ, ਬਸ ਉਹ ਫਿਰ ਖੁਦਕੁਸ਼ੀਆਂ ਦੇ ਰਾਹ 'ਤੇ। ਨਹੀਂ KP ਜੀ ਇੱਥੇ ਥੋੜ੍ਹੀ ਚੀਜ਼ ਸਮਝਣ ਦੀ ਲੋੜ ਹੈ ਵੀ ਜਿਹੜਾ ਛੋਟਾ ਕਿਸਾਨ ਹੈਗਾ ਉਹਦੀ ਜਿਹੜੀ ਡਿਮਾਂਡ ਹੈਗੀ ਹੈ
ਉਹਦੀ ਡਿਮਾਂਡ ਕੰਪੇਅਰ ਟੂ ਐਨੀਬਡੀ ਹੂ ਪਲੋ ਮੋਰ ਦੈਨ 5 ਏਕਰਸ ਉਹਦੀ ਪਾਵਰ ਡਿਮਾਂਡ ਘੱਟ ਹੈ ਉਹਦਾ ਜੇ ਮੀਟਰ ਜੇ ਈਵਨ ਇਫ ਹੀ ਹੈਜ਼ ਟੂ ਪੇ ਨਾਓ ਹੁਣ ਇਹਦੇ ਵਿੱਚ ਮੈਂ ਟੈਕਨੀਕਲ ਗੱਲ ਕਰਦਾ ਜੇ ਉਹਨੇ ਬਿਜਲੀ ਦਾ ਬਿੱਲ ਵੀ ਦੇਣਾ ਹੈ ਉਹਦਾ ਬਿੱਲ ਵੱਡੇ ਕਿਸਾਨ ਦੇ ਕੰਪੈਰੇਟਿਵਲੀ ਘੱਟ ਆਉਣਾ ਠੀਕ ਹੈ ਜੀ ਸਰ ਵੱਡੇ ਕਿਸਾਨ ਕੋਲੇ ਜਿਹੜਾ ਸਿਆਸੀ ਕਿਸਾਨ ਹੈ ਉਹਦੇ ਕੋਲੇ ਮੋਟਰਾਂ ਕਿੰਨੀਆਂ ਲੱਗੀਆਂ ਮਾਂਗੜ ਸਾਹਿਬ ਪਤਾ ਤੁਹਾਨੂੰ ਮੇਰਾ ਸਵਾਲ ਇਹ ਹੈ ਸਬਸਿਡੀਆਂ ਛੱਡਣ ਬਾਰੇ ਜਿਹੜੀ ਵਲੰਟਰਲੀ ਇਹਨਾਂ ਨੇ ਕਿਹਾ ਸੀਗਾ ਕੈਪਟਨ ਅਮਰਿੰਦਰ ਸਿੰਘ ਨੇ ਵਿਧਾਨ ਸਭਾ ਵਿੱਚ ਕਿਹਾ ਸੀਗਾ ਉਸ ਤੋਂ ਬਾਅਦ ਨਾਗਰਾਹਰੀ ਵੀ ਖੜੇ ਹੋਏ ਸੀਗੇ ਨੀਲ ਗਰਗ ਆ ਰਿਹਾ ਚੰਜੀ ਬਰਾਟ ਆ ਰਿਹਾ ਬਿਲਕੁਲ ਜਿੱਥੋਂ ਤੱਕ ਸਬਸਿਡੀ ਦਾ ਹੈਗਾ ਕਦੇ ਇਹ ਰੋਲ ਮਾਡਲ ਬਣ ਹੀ ਨਹੀਂ ਸਕਦੇ ਇਹ ਮਤਲਬ ਸਿਰਫ ਹਾਥੀ ਦੇ ਦੰਦ ਖਾਣ ਨੂੰ ਹੋਰ ਦਿਖਾਉਣ ਨੂੰ ਹੋਰ ਨੇ ਇਹ ਐਲਾਨ ਕਰ ਦਿੰਦੇ ਨੇ ਉਹਨੂੰ ਲਾਗੂ ਨਹੀਂ ਹੁੰਦੇ ਤੁਸੀਂ ਉਹਨੇ ਇੱਕ ਕੁਐਸਚਨ ਕੀਤਾ ਸੀ ਕਿ ਜੇਕਰ ਤੁਸੀਂ ਮਤਲਬ ਇੰਨੇ ਹੀ ਇਮਾਨਦਾਰ ਹੋ ਤਾਂ ਤੁਸੀਂ ਕਿਉਂ ਇਹ ਨਹੀਂ ਕਹਿੰਦੇ ਕਿ ਜਿਹੜਾ ਹੈਗਾ ਅਸੀਂ ਸਬਸਿਡੀ ਜਾਣੀ ਕਿ ਬਿਜਲੀ ਫਰੀ ਖਤਮ ਕਰਕੇ ਡਾਇਰੈਕਟ ਖਾਤੇ ਦੇ ਵਿੱਚ ਪਾਵਾਂਗੇ ਇਹ ਇਸ ਕਰਕੇ ਨਹੀਂ ਕਹਿ ਸਕਦੇ ਕਿਉਂਕਿ ਇਹਨਾਂ ਨੇ ਪਹਿਲਾਂ ਵੀ ਲਿਖ ਕੇ ਲੋਕਾਂ ਦੇ ਨਾਲ ਵਾਅਦੇ ਕੀਤੇ ਔਰ ਇਹਨਾਂ ਨੇ ਕੋਈ ਵਾਅਦਾ ਪੂਰਾ ਨਹੀਂ ਕੀਤਾ ਔਰ ਅਸਲੀਅਤ ਇਹ ਹੈਗੀ ਹੈ ਕਿ ਜਿਹੜੀ ਬਿਜਲੀ ਫਰੀ ਹੈ ਸਬਸਿਡੀ ਕਿਸਾਨ ਨੂੰ ਮਿਲਣੀ ਚਾਹੀਦੀ ਹੈ ਪਰ ਇਹ ਜਿਹੜੀ ਫਰੀ ਬਿਜਲੀ ਹੈਗੀ ਹੈ ਇਹ ਕਿਸਾਨ ਲਈ ਐਕਚੁਅਲੀ ਫਰੀ ਹੈ ਹੀ ਨਹੀਂ ਹੈ ਇਹਦੇ ਦੋ ਰੀਜ਼ਨ ਨੇ ਇੱਕ ਤਾਂ ਉਹਦੇ ਘਰ ਦੀ ਬਿਜਲੀ ਮਹਿੰਗੀ ਹੈ ਦੂਜਾ ਕਾਰਨ ਜਦੋਂ MSP ਕੈਲਕੂਲੇਟ ਹੁੰਦਾ ਹੈ MSP ਬਣਦਾ ਮੈਨੂੰ ਇੱਕ ਮਿੰਟ ਦੇ ਦੇਣਾ ਬਹੁਤ ਸੀਰੀਅਸ ਗੱਲ ਹੈ ਕੀਤੀ ਜੀ ਇਹ ਜਦੋਂ MSP ਬਣਦਾ ਹੈ ਤਾਂ ਉਦੋਂ ਕਾਸਟ ਆਫ ਪ੍ਰੋਡਕਸ਼ਨ ਜਿਹੜੀ ਹੈ ਉਹ ਕਾਊਂਟ ਹੁੰਦੀ ਹੈ ਜਦੋਂ ਕਾਸਟ ਆਫ ਪ੍ਰੋਡਕਸ਼ਨ ਕਾਊਂਟ ਹੁੰਦੀ ਹੈ ਤਾਂ ਉਹਦੇ ਵਿੱਚ ਕਿਉਂਕਿ ਬਿਜਲੀ ਫ੍ਰੀ ਹੈ ਉਹ ਪਾਰਟ ਹਟਾ ਦਿੱਤਾ ਜਾਂਦਾ ਹੈਗਾ ਬਾਕੀ ਜਿਹੜੀ ਕਾਸਟ ਆਈ ਹੈ ਉਹਦੇ ਉੱਤੇ MSP ਬਣਾਇਆ ਜਾਂਦਾ ਹੈਗਾ ਤਾਂ ਅਸਲੀਅਤ ਦੇ ਵਿੱਚ ਜਿਹੜੀ ਇਹ ਫ੍ਰੀ ਬਿਜਲੀ ਹੈ ਇਹ ਪੰਜਾਬ ਦੇ ਕਿਸਾਨ ਨੂੰ ਨਾ ਮਿਲ ਕੇ ਕਿਉਂਕਿ ਝੋਨਾ ਸਾਡੀ ਖੁਰਾਕ ਨਹੀਂ ਹੈਗੀ ਅਸੀਂ ਤੇ ਬਲਕਿ ਆਪਣਾ ਪਾਣੀ ਵੀ ਦਾਣਿਆਂ ਦੇ ਰੂਪ ਦੇ ਵਿੱਚ ਬਾਹਰਲੇ ਸੂਬਿਆਂ ਨੂੰ ਦੇ ਰਹੇ ਹਾਂ ਔਰ ਇਹ ਫ੍ਰੀ ਬਿਜਲੀ ਐਕਚੁਅਲੀ ਦੇ ਵਿੱਚ ਬਾਹਰਲੇ ਸੂਬਿਆਂ ਵਾਸਤੇ ਹੈਗੀ ਹੈ ਨਾ ਕਿ ਸਾਨੂੰ ਮਿਲ ਰਹੀ ਹੈ ਇਹਨੂੰ ਰੈਸ਼ਨਲ ਕਰਨਾ ਚਾਹੀਦਾ ਕਿਸਾਨ ਨੂੰ ਸਬਸਿਡੀ ਚਾਹੀਦੀ ਹੈ ਕਿਸਾਨ ਦੀ ਆਰਥਿਕ ਹਾਲਤ ਮਾੜੀ ਹੈ ਔਰ ਇਸਦੇ ਇਹਦਾ ਇੱਕੋ ਇੱਕ ਹੱਲ ਹੈਗਾ ਕਿ ਜਿੰਨੀ ਸਬਸਿਡੀ ਮੰਨ ਲਓ 8,000 ਕਰੋੜ ਰੁਪਏ ਦੀ ਸਬਸਿਡੀ ਹੈਗੀ ਹੈ ਕਲਟੀਵੇਟਡ ਏਰੀਏ ਦੇ ਨਾਲ ਉਸ ਨੂੰ ਡਿਵਾਈਡ ਕਰਕੇ ਉਹਦੇ ਖਾਤੇ 'ਚ ਪਾਓ ਐਡਵਾਂਸ 'ਚ ਪਾਓ ਠੀਕ ਹੈ ਹੈਗਾ ਇਹ ਇਹਦਾ ਇੱਕ ਹੱਲ ਹੋ ਸਕਦਾ ਨੀਰ ਗਰਗ ਤੁਸੀਂ ਬੜਾ ਮਹੱਤਵਪੂਰਨ ਇੱਕ ਮਿੰਟ ਮਾਂਗੜ ਸਾਹਿਬ ਪਲੀਜ਼ ਨੀਰ ਗਰਗ ਤੁਸੀਂ ਬੜਾ ਮਹੱਤਵਪੂਰਨ ਪੁਆਇੰਟ ਚੁੱਕਿਆ ਬਰਾੜ ਸਾਹਿਬ ਆ ਰਹੇ ਆ ਨੀਰ ਗਰਗ ਆਮ ਆਦਮੀ ਪਾਰਟੀ ਦੇ ਕੋਈ ਵਿਧਾਇਕ ਹੈਗਾ ਜਿਹਨੇ ਸਬਸਿਡੀ ਛੱਡੀ ਹੋਵੇ ਮੈਂ ਆ ਰਿਹਾ ਜੀ ਕੇਪੀ ਜੀ ਤੁਹਾਡੇ ਮੈਂ ਦੱਸਦੇ ਹਾਂ ਤੁਹਾਡੇ ਰਿਕਾਰਡ ਵਾਸਤੇ ਇਹ ਤੁਸੀਂ ਪਹਿਲੇ ਵੀ ਇੱਕ ਵਾਰੀ ਇਸ ਦਿਨ ਕਿ ਤੁਹਾਡੀ ਡਿਬੇਟ ਦੇ ਵਿੱਚ ਇਹ ਸਵਾਲ ਆਇਆ ਸੀ ਜਿੱਥੋਂ ਤੱਕ ਸਾਡੇ MLA ਦਾ ਸੰਬੰਧ ਹੈਗਾ ਜਿਹੜੇ ਐਸਡੀਐਮ MLA ਪਾਰਟੀ ਦੇ ਨਾਲ ਨੇ ਜਿਹੜੇ ਮੈਂ ਮਤਲਬ ਜਿਹੜੇ ਖਹਿਰੇ ਸਾਹਿਬ ਦੀ ਗੱਲ ਨਹੀਂ ਕਰ ਸਕਦਾ ਜਿਹਨਾਂ ਦੇ ਘਰੇ ਮੋਟਰਾਂ ਲੱਗੀਆਂ ਹੋਈਆਂ ਨੇ ਛੱਡਿਆ ਜਾਂ ਨਹੀਂ ਛੱਡਿਆ ਸਾਡੇ ਕਿਸੇ ਵੀ ਕਿਸਾਨ ਦੇ ਕੋਲੇ ਫ੍ਰੀ ਵਾਲੀ ਮੋਟਰ ਲੱਗੀ ਨਹੀਂ ਹੋਈ ਸਾਡੇ ਕਿਸੇ MLA ਤੁਸੀਂ ਪ੍ਰੂਫ ਕਰ ਦਿਓ ਅਸੀਂ ਛੱਡ ਦਿਆਂਗੇ ਠੀਕ ਹੈ ਚੰਜੀ ਬਰਾੜ ਚੰਜੀ ਬਰਾੜ ਸਬਸਿਡੀ ਛੱਡਣ ਵਾਲਾ ਸਵਾਲ ਹੈ ਉਹ ਵਾਰ ਵਾਰ ਉਦੋਂ ਵੀ ਉੱਠਿਆ ਜਦੋਂ ਮਨਪ੍ਰੀਤ ਬਾਦਲ ਤੁਹਾਡੀ ਸਰਕਾਰ ਵੇਲੇ ਖਜ਼ਾਨਾ ਮੰਤਰੀ ਸੀ ਚੰਜੀ ਬਰਾੜ ਹੁਣ ਇਹ ਸਵਾਲ ਫਿਰ ਉੱਠਿਆ ਜਦੋਂ ਵਿਧਾਨ ਸਭਾ ਦਾ ਪਹਿਲਾ ਸੈਸ਼ਨ ਸੀਗਾ ਉਦੋਂ ਵੀ ਇਹ ਸਵਾਲ ਉੱਠਿਆ ਸੀਗਾ ਉਦੋਂ ਸਾਰਿਆਂ ਦੇ ਅਸੀਂ ਬਿਆਨ ਵੀ ਲਏ ਚੰਜੀ ਬਰਾੜ ਸਵਾਲ ਫਿਰ ਹੁਣ ਦੁਬਾਰਾ ਆ ਗਿਆ ਕਿ ਧਨਾੜ ਕਿਸਾਨ ਆ ਜਿਹੜੇ ਸਿਆਸਤਦਾਨ ਹੈ ਉਹ ਸਬਸਿਡੀ ਛੱਡ ਕੇ ਇੱਕ ਰੋਲ ਮਾਡਲ ਬਣ ਕੇਬੀ ਜੀ ਮੈਂ ਇੱਕ ਬੇਨਤੀ ਕਰਦੇ ਹਾਂ ਨੀਲ ਗਰਗ ਸਾਹਿਬ ਨੂੰ ਦੋ ਵਾਰੀ ਵਕਤ ਮਿਲ ਗਿਆ ਪਰ ਉਹਨਾਂ ਦੀਆਂ ਗੱਲਾਂ ਦਾ ਕਾਫੀ ਦਾ ਜਵਾਬ ਮੇਰੇ ਕੋਲੇ ਬਕਾਇਆ ਹੈਗਾ ਕਿਰਪਾ ਕਰਕੇ ਉਹ ਪਹਿਲਾਂ ਲੈ ਲਓ ਇਹਨਾਂ ਨੇ ਬੜਾ ਉਛਲ ਕੁੱਦ ਕੇ ਕਿਹਾ ਕਿ ਬੇਵਕੂਫ ਬਣਾਉਣਾ ਛੱਡੋ ਪੰਜਾਬ ਦਾ ਬੇੜਾ ਗਰਕ ਕਰਤਾ ਮੈਂ ਇੱਕ ਬੇਨਤੀ ਕਰਾਂ ਬੇੜਾ ਗਰਕ ਤਾਂ ਤੁਸੀਂ ਕਾਂਗਰਸ ਪਾਰਟੀ ਨਾਲ ਲਗਭਗ ਰਲ ਕੇ ਕਰ ਰਹੇ ਹੋ ਔਰ ਅਸੀਂ ਹਮੇਸ਼ਾ ਕਹਿੰਦੇ ਹੋ ਕਿ ਤੁਸੀਂ ਰਲ ਕੇ ਖੇਡਦੇ ਹੋ ਅੱਜ ਇਨਡਾਇਰੈਕਟਲੀ ਫਿਰ ਖੇਡਦੇ ਹੋ ਰਲ ਕੇ ਕੇਬੀ ਜੀ ਤੁਸੀਂ ਜਿਹੜਾ ਵੱਡਾ ਪੁਆਇੰਟ ਆ ਉਹ ਨਹੀਂ ਆਮ ਆਦਮੀ ਪਾਰਟੀ ਦਾ ਫੜਿਆ ਇੱਥੇ ਉਹਨਾਂ ਨੇ ਲਗਭਗ ਕਹਿਤਾ ਕਿ ਕਿਸਾਨ ਦਾ ਬਿਜਲੀ ਫ੍ਰੀ ਦੇਣ ਦੇ ਵਿੱਚ ਨੁਕਸਾਨ ਹੁੰਦਾ ਇਹਦਾ ਮਤਲਬ ਇਨਡਾਇਰੈਕਟਲੀ ਇਹ ਵੀ ਕਹਿ ਰਿਹਾ ਕਿ ਬਿੱਲ ਲਾਉਣੇ ਚਾਹੀਦੇ ਆ ਔਰ ਇਸੇ ਕਰਕੇ ਦਿੱਲੀ ਦੇ ਵਿੱਚ ਵੀ ਕਿਸਾਨਾਂ ਤੇ ਇਹਨਾਂ ਨੇ ਬਿੱਲ ਲਾਏ ਹੋਏ ਆ ਇਸ ਕਰਕੇ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਦਾ ਏਜੰਡਾ ਕੀ ਹੈ ਕੀ ਇਹ ਕਰਦੇ ਆ ਕਹਿੰਦੇ ਆ ਵੀ ਜਿਹੜਾ ਕੁਛ ਅਸੀਂ ਕਹਿੰਦੇ ਆ ਜਾਂ ਜਿਹੜਾ ਕੁਛ ਦੂਜੀਆਂ ਪਾਰਟੀਆਂ ਕਹਿੰਦੀਆਂ ਉਹ ਕਰਦੇ ਨਹੀਂ ਤੇ ਤੁਸੀਂ ਆਪਣੇ ਮੰਨੀ ਵੇਖ ਲਓ ਕਦੇ ਕਹਿੰਦੇ ਅਸੀਂ ਕੋਈ ਤਨਖਾਹ ਨਹੀਂ ਲਊਗਾ ਕੋਠੀ ਨਹੀਂ ਲਊਗਾ ਬੰਗਲਾ ਨਹੀਂ ਲਊਗਾ ਅੱਜ ਸਾਰਾ ਕੁਛ ਹੀ ਉਦੋਂ ਉਲਟ ਹੋਇਆ ਬੰਦਾ ਇਹ ਸਾਰਾ ਕੁਛ ਤੁਹਾਡੇ ਸਾਹਮਣੇ ਹੈ ਔਰ ਮੇਰੀ ਬੇਨਤੀ ਇਸ ਗੱਲ ਦੀ ਹੈਗੀ ਹੈ ਕਿ ਜਿਹੜਾ ਜਿਹੜੀਆਂ ਮਾਡਲ ਦੀਆਂ ਹਮੇਸ਼ਾ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਆ ਮੈਂ ਇੱਕ ਬੜਾ ਵੱਡਾ ਨੁਕਤਾ ਇੱਕ ਕੇਬੀ ਜੀ ਤੁਹਾਡੇ ਸਾਹਮਣੇ ਠਾਉਣ ਲੱਗਿਆ ਕੱਲ੍ਹ ਦਿੱਲੀ ਹਾਈ ਕੋਰਟ ਦੇ ਵਿੱਚ ਇੱਕ ਰਿਟ ਗਈ ਹੈ ਰਿਟ ਕੀ ਗਈ ਹੈ 108 ਲਾਸ਼ਾਂ ਪਿਛਲੇ 10 ਦਿਨਾਂ ਤੋਂ 8 ਦਿਨਾਂ ਤੋਂ ਰੁਲਦੀਆਂ ਪਈਆਂ ਦਿੱਲੀ ਦੀ ਸਰਕਾਰ ਉਹਨਾਂ ਦਾ ਸੰਸਕਾਰ ਤੱਕ ਨਹੀਂ ਕਰਾ ਪਾ ਰਹੀ ਇਹ ਦੂਜਿਆਂ ਤੇ ਉਂਗਲ ਠਾਉਂਦੇ ਆ
इस करके आम आदमी पार्टी नू सवाए झूठ बोलने तो कोई जड़ा चलो ठीक है ब्राड साहब तुसी आम आदमी पार्टी जवाब देते सारे ठीक है तुसी जवाब देते हले मेरा मेरे मेरी गल रहंदी है कृपा करके मेरी गल पूरी होण दियो सवाल तुसी कीता सी सब्सिडी दा जड़ा वापस लैण वाला साडी पार्टी ने ते शुरुआत कीती है और भावे कांग्रेस पार्टी होवे भावे कोई आ जाए इत्थे किसे नू किसान दी मुफ्त बिजली दी स्कीम असी खोण नहीं देवांगे किसी भी कीमत सानू जाना पवे किसी भी कीमत सानू लड़ना पवे मैं तुहानू पंजाबी च इक गल दस दिंदा ਤੁਹਾਡੀ ਪਾਰਟੀ ਦੇ ਲੀਡਰ ਕਿਸੇ ਨੇ ਸਬਸਿਡੀ ਛੱਡੀ ਹੈ ਬਰਾੜ ਸਾਹਿਬ ਮੈਂ ਇੱਕ ਗੱਲ ਦੱਸ ਦਿੰਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਇੱਕ ਜਾਂ ਦੋ ਮੋਟਰਾਂ ਹੋ ਸਕਦੀਆਂ ਤੁਸੀਂ ਬਾਕੀਆਂ ਦੀ ਮੇਰੇ ਤੋਂ ਗੱਲ ਨਾ ਲਓ ਮੈਂ ਇੱਕ ਗੱਲ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਉਹਨਾਂ ਦੇ ਮੈਂ ਹਲੇ ਵੀ ਮੈਂ ਹੋ ਸਕਦਾ ਨਾ ਹੋਣ ਪਰ ਮੈਂ ਇੱਕ ਦੋ ਮੋਟਰਾਂ ਦੀ ਸੌ ਨਹੀਂ ਖਾਂਦਾ ਵਰਨਾ ਉਹ ਕੋਈ ਬਹੁਤੀ ਲੰਮੀ ਚੋਰੀ ਸਬਸਿਡੀ ਵਾਲੀ ਗੱਲ ਨਹੀਂ ਹੈਗੀ ਉਹਨਾਂ ਦੇ ਵਰਤਣ ਵਾਲੀ ਬਾਕੀ ਲੀਡਰਾਂ ਕੋਲ ਕਿੰਨੀਆਂ ਹੈਗੀਆਂ ਕਿੰਨੀਆਂ ਨਹੀਂ ਹੈਗੀਆਂ ਅਸੀਂ ਤਾਂ ਸਬਸਿਡੀ ਦੇ ਰਹੇ ਦੇ ਹਾਮੀਦਾਰਾਂ ਤੇ ਅਸੀਂ ਕਿਸੇ ਨੂੰ ਬੰਦ ਕਿਉਂ ਕਰਾਂਗੇ ਚਲੋ ਇੱਕ ਹੋਰ ਛੋਟਾ ਜਿਹਾ ਬ੍ਰੇਕ ਲਾਉਂਗਾ ਬ੍ਰੇਕ ਤੋਂ ਬਾਅਦ ਆਖਰੀ ਹਿੱਸੇ ਵਿੱਚ ਅਸੀਂ ਹੋਵਾਂਗੇ ਰੋਲ ਮਾਡਲ ਬਣਿਆ ਕਿਵੇਂ ਜਾਂਦਾ ਸਵਾਲ ਇਹ ਨਹੀਂ ਹੈਗਾ ਸਵਾਲ ਇਹ ਹੈਗਾ ਕਿ ਜਿਹੜਾ ਇਹ ਫੈਸਲਾ ਕੀਤਾ ਗਿਆ ਜਾਂ ਫੈਸਲਾ ਹੋਣ ਜਾ ਰਿਹਾ ਜਾਂ ਫੈਸਲੇ ਜਿਹੜਾ ਵਿਚਾਰ ਹੋ ਰਿਹਾ ਉਹ ਫੈਸਲਾ ਪੰਜਾਬ ਦੇ ਹਿੱਤ ਵਿੱਚ ਹੈ ਜਾਂ ਨਹੀਂ ਕੇਂਦਰ ਕੋਲ ਕਿਹੜੀਆਂ ਤਾਕਤਾਂ ਚਲੇ ਜਾਣਗੀਆਂ ਕੇਂਦਰ ਵਾਲਾ ਸਵਾਲ ਕੀ ਹੈਗਾ ਪਰ ਸਵਾਲ ਪੰਜਾਬ ਦੇ ਛੋਟੇ ਕਿਸਾਨ ਦਾ ਹੈਗਾ ਜਿਹੜਾ ਛੋਟਾ ਕਿਸਾਨ ਮਰਦਾ ਪਿਆ ਜਿਸ ਨੂੰ ਬਚਾਇਆ ਜਾਣਾ ਬਹੁਤ ਜ਼ਰੂਰੀ ਹੈ ਉਸ ਕਿਸਾਨ ਦੇ ਲਈ ਇਹ ਸਰਕਾਰਾਂ ਕੀ ਕਰ ਰਹੀਆਂ ਅਤੇ ਇਹਨਾਂ ਸਾਰੀਆਂ ਧਿਰਾਂ ਦੇ ਨਾਲ ਨਾਲ ਕਿਸਾਨ ਜਥੇਬੰਦੀਆਂ ਦਾ ਪੱਖ ਕੀ ਹੈ ਉਹ ਵੀ ਜ਼ਰੂਰ ਸੁਣਨਾ ਬਣਦਾ ਹੈਗਾ ਅਤੇ ਕਿਸਾਨ ਜਥੇਬੰਦੀਆਂ ਦਾ ਪੱਖ ਮੈਂ ਅਗਲੀ ਡਿਬੇਟ ਵਿੱਚ ਜ਼ਰੂਰ ਸੁਣੂੰਗਾ ਫਿਲਹਾਲ ਅਸੀਂ ਪੋਲੀਟੀਸ਼ੀਅਨਾਂ ਦੀ ਗੱਲ ਸੁਣ ਰਹੇ ਹਾਂ ਬ੍ਰੇਕ ਤੋਂ ਬਾਅਦ ਵਾਪਸ ਆ ਕੇ ਹੋਰ ਸੁਣਾਂਗੇ ਕਿ ਪੰਜਾਬ ਦੇ ਕਿਸਾਨਾਂ ਨੂੰ ਬਿਜਲੀ ਸਬਸਿਡੀ ਮਿਲਣ ਨਾਲ ਕਿਸ ਨੂੰ ਨਫਾ ਨੁਕਸਾਨ ਹੈ ਗੁਰਪ੍ਰੀਤ ਮਾਂਗੜ ਤੁਸੀਂ ਪੀ ਐੱਸ ਪੀ ਸੀ ਐੱਲ ਨੂੰ ਸਬਸਿਡੀ ਦਾ ਪੈਸਾ ਸਰਕਾਰ ਵੱਲੋਂ ਉੱਧਰ ਭੇਜ ਦਿਓ ਜੇ ਭੇਜਦੇ ਹੋ ਤਾਂ ਕਿੰਨੀ ਦੇਰ ਵਿੱਚ ਭੇਜਦੇ ਹੋ ਪਾਵਰਕੌਮ ਨੂੰ ਤੁਹਾਡੀਆਂ ਮਿੰਨਤਾਂ ਤਾਂ ਨਹੀਂ ਕਰਨੀਆਂ ਪੈਂਦੀਆਂ ਪਾਵਰਕੌਮ ਨੂੰ ਤੁਹਾਡੇ ਕਰਕੇ ਨੁਕਸਾਨ ਤਾਂ ਨਹੀਂ ਹੋ ਰਿਹਾ ਗੁਰਮਿਤ ਮਾਂਗਟ ਕਿਪੀ ਜੀ ਤੁਹਾਡੇ ਸਵਾਲ ਦਾ ਜਵਾਬ ਦੇਣ ਤੋਂ ਪਹਿਲਾਂ ਤੁਸੀਂ ਸਾਰੇ ਇਦਾਂ ਕਿਉਂ ਕਰਦੇ ਪਏ ਹੋ ਮੇਰੇ ਸਵਾਲ ਜਵਾਬ ਦੇਣ ਤੋਂ ਪਹਿਲਾਂ ਦੂਜੇ ਦਾ ਜਵਾਬ ਦਿੰਦੇ ਹੋ ਪਤਾ ਨਹੀਂ ਕਿਉਂ ਮੇਰਾ ਸਵਾਲ ਨਹੀਂ ਵਧੀਆ ਹੁੰਦਾ ਮਾਂਗਟ ਸਾਹਿਬ ਕਿ ਮੈਨੂੰ ਸਵਾਲ ਕਰਨਾ ਨਹੀਂ ਆ ਰਿਹਾ ਕਿਪੀ ਜੀ ਨਹੀਂ ਤੁਹਾਡਾ ਸਵਾਲ ਹੀ ਤੁਹਾਡੇ ਸਵਾਲ ਦਾ ਹੀ ਜਵਾਬ ਦੇਣ ਨੂੰ ਬੈਠੇ ਆ ਜੀ ਲੇਕਿਨ ਜਿਹੜੇ ਕੋਈ ਐਲੀਗੇਸ਼ਨ ਕੋਈ ਹੋਰ ਲਾਉਂਦਾ ਹੈ ਉਹਦਾ ਵੀ ਰਿਬਟਲ ਉਹਨੂੰ ਵੀ ਜਵਾਬ ਦੇਣਾ ਹੈ ਮੈਂ ਆਪਣੇ ਗਰਗ ਸਾਹਿਬ ਨੂੰ ਪੁੱਛਣਾ ਚਾਹੁੰਦਾ ਗਰਗ ਸਾਹਿਬ ਕੀ ਦਿੱਲੀ ਦੇ ਵਿੱਚ ਐਮ ਐਸ ਪੀ ਪੰਜਾਬ ਨਾਲੋਂ ਡਿਫਰੈਂਟ ਹੈ ਤੇ ਐਮ ਐਸ ਪੀ ਨਿਰਧਾਰਿਤ ਕੌਣ ਕਰਦਾ ਹੈ ਗੌਰਮੈਂਟ ਆਫ ਇੰਡੀਆ ਕਰਦੀ ਹੈ ਪੂਰੇ ਹਿੰਦੁਸਤਾਨ ਦਾ ਸੇਮ ਹੁੰਦਾ ਹੈ ਤੁਹਾਡੇ ਕੋਲੋਂ ਦਿੱਲੀ ਦੇ ਵਿੱਚ ਐਮ ਐਸ ਪੀ ਨਹੀਂ ਦਿੱਤਾ ਜਾ ਰਿਹਾ ਸਰਦਾਰ ਜੀ ਤੁਹਾਡੇ ਕਿਸਾਨ ਰੁਲ ਗਏ ਚਲੋ ਇੱਕ ਮੈਂ ਤੁਹਾਨੂੰ ਤਾਕੀਦ ਕਰਦਾ ਤਿੰਨਾਂ ਮਹਿਮਾਨਾਂ ਨੂੰ ਤਾਕੀਦ ਕਰਦਾ ਮੈਂ ਆਮ ਆਦਮੀ ਪਾਰਟੀ ਦਾ ਸਪੋਰਟਰ ਨਹੀਂ ਨਾ ਕਾਂਗਰਸ ਨਾ ਅਕਾਲੀ ਦਲ ਦਾ ਦਿੱਲੀ ਇੱਕ ਮਿੰਟ ਨੀਲ ਗਰਗ ਸਾਹਿਬ ਪਲੀਜ਼ ਪਲੀਜ਼ ਨੀਲ ਗਰਗ ਇੱਕ ਮਿੰਟ ਪਲੀਜ਼ ਇੱਕ ਮਿੰਟ ਪਲੀਜ਼ ਮੈਂ ਪਹਿਲੇ ਤਾਕੀਦ ਕੀਤੀ ਸੀ ਇੱਕ ਦੂਜੇ ਨੂੰ ਨਾ ਕੱਟਿਓ ਇੱਕ ਮਿੰਟ ਪਲੀਜ਼ ਨੀਲ ਗਰਗ ਆਮ ਆਦਮੀ ਪਾਰਟੀ ਜੋ ਦਾਅਵੇ ਕਰ ਰਹੀ ਹੈ ਉਹਦੇ 'ਤੇ ਵੱਖਰੀ ਡਿਬੇਟ ਹੋ ਸਕਦੀ ਹੈ ਪਰ ਦਿੱਲੀ ਦੀ ਕਿਸਾਨੀ ਨੂੰ ਪੰਜਾਬ ਦੀ ਕਿਸਾਨੀ ਨਾਲ ਤੁਲਨਾ ਨਹੀਂ ਕੀਤੀ ਜਾ ਸਕਦੀ ਬੜਾ ਕਲੀਅਰ ਹੈ ਮੈਂ ਇਸ ਮੁੱਦੇ 'ਤੇ ਪਲੀਜ਼ ਨਾ ਕਰੋ ਤੁਸੀਂ ਵੀ ਹਾਂ ਗੁਰਮਨੀਤ ਮਾਂਗਟ ਮੇਰੇ ਸਵਾਲ ਦਾ ਜਵਾਬ ਦੇ ਦਿਓ ਤੁਸੀਂ ਦੇਤਾ ਦਿੱਲੀ ਸਰਕਾਰ ਦਾ ਜਵਾਬ ਦਿੱਤਾ ਤੁਸੀਂ ਪੀ ਐੱਸ ਪੀ ਸੀ ਐੱਲ ਦਾ ਜਿਹੜਾ ਤੁਹਾਡਾ ਸਵਾਲ ਸੀਗਾ ਉਹਦਾ ਉਹਦਾ ਬਿਲਕੁਲ ਇਹ ਜੱਗ ਜ਼ਹਿਰ ਹੈ ਠੀਕ ਹੈ ਇਹਦੇ ਵਿੱਚ ਝੂਠ ਬੋਲਣ ਦੀ ਕੋਈ ਲੋੜ ਹੀ ਨਹੀਂ ਕਿ ਯੈਸ ਮੈਂ ਐਕਸੈਪਟ ਕਰਦਾ ਹਾਂ ਕਿ ਪਾਵਰਕੌਮ ਕੰਪਨੀਆਂ ਨੂੰ ਥੋੜ੍ਹੀ ਡਿਲੇ ਨਾਲ ਪੈਸਾ ਦਿੱਤਾ ਜਾ ਰਿਹਾ ਇਹਦੇ ਵਿੱਚ ਮੈਂ ਛੋਟੇ ਕਿਸਾਨ ਨੂੰ ਮਾਰੋਗੇ ਤੁਸੀਂ ਖੁਦਕੁਸ਼ੀਆਂ ਹੋਰ ਹੋਣਗੀਆਂ ਪੰਜਾਬ ਚ ਮੈਂ ਤੁਹਾਨੂੰ ਇੱਥੇ ਸਰ ਸਾਵਧਾਨ ਕਰ ਰਿਹਾ ਗੁਰਮਿਤ ਮਾਂਗਟ ਇੱਕ ਵਾਰ ਫਿਰ ਸੋਚੋ ਕਿ ਕਿਸ ਤਰੀਕੇ ਜੇ ਡੀਬੀਟੀ ਜ਼ਰੀਏ ਤੁਸੀਂ ਪੈਸਾ ਦੇਣਾ ਜਿਵੇਂ ਕਹਿ ਰਹੇ ਆ ਕਿ ਅਸੀਂ ਉਹ ਉਸ ਨੂੰ ਬੋਨਸ ਦੇ ਰੂਪ ਜਾਂ ਕੋਈ ਹੋਰ ਸਾਡੇ ਕੋਲ ਤਰੀਕੇ ਹੈਗੇ ਆ ਕਿਸਾਨ ਦੇ ਖਾਤੇ ਵਿੱਚ ਪਹਿਲਾਂ ਪੈਸੇ ਪਾਓ ਉਸ ਤੋਂ ਬਾਅਦ ਬਿੱਲ ਲਈ ਚਲੋ ਤੁਸੀਂ ਜਿੱਦਾਂ ਹੀ ਕਰਨਾ ਤਾਂ ਜਿੱਦਾਂ ਹੱਲ ਹੋ ਸਕਦਾ ਤਾਂ ਕੇਪੀ ਜੀ ਇਹੀ ਤਾਂ ਇਹੀ ਮੈਂ ਤੁਹਾਨੂੰ ਪਹਿਲਾਂ ਦੱਸੀ ਸੀ ਗੱਲ ਵੀ ਇਹਦੇ ਸਾਰੇ ਪ੍ਰੋਜ਼ ਐਂਡ ਕੌਨਸ ਨੂੰ ਡਿਸਕਸ ਕੀਤਾ ਜਾ ਰਿਹਾ ਆ ਵੀ ਇਹਦਾ ਲੌਂਗ ਟਰਮ ਇੰਪੈਕਟ ਕੀ ਹੋਣ ਵਾਲਾ ਆ ਜੇ ਆਪਾਂ ਇਹ ਸਕੀਮ ਲਿਆਉਂਦੇ ਹਾਂ ਤੇ ਕੀ ਅਸੀਂ ਕੈਪੇਬਲ ਇਨਫ ਹੈਗੇ ਆ ਕਿ ਇਹਨੂੰ ਸਹੀ ਮਾਨੇ ਨਾਲ ਲਾਗੂ ਕੀਤਾ ਜਾਵੇ ਜੇ ਨਹੀਂ ਲਿਆਉਂਦੇ ਉਹਦਾ ਸਰਕਾਰ ਸੂਬੇ ਨੂੰ ਕੀ ਨੁਕਸਾਨ ਹੈ ਤੇ ਜੇ ਲਿਆਉਂਦੇ ਆ ਤੇ ਉਹਦਾ ਸੂਬੇ ਨੂੰ ਕੀ ਫਾਇਦਾ ਹੈ ਇਹਨਾਂ ਸਾਰੀਆਂ ਕੰਡੀਸ਼ਨਸ ਨੂੰ ਦੇਖਦੇ ਹੋਏ ਵੀ ਔਰ ਦੂਜੀ ਗੱਲ ਇਹ ਹੈ ਕਿ ਇਹ ਗਵਰਨਮੈਂਟ ਆਫ ਇੰਡੀਆ ਦੀ ਸਕੀਮ ਹੈ ਜੀ
ਇਹ ਸਾਡੀ ਸੂਬੇ ਦੀ ਸਕੀਮ ਨਹੀਂ ਹੈਗੀ, ਇਹ ਗਵਰਨਮੈਂਟ ਆਫ ਇੰਡੀਆ ਦੀ ਸਕੀਮ ਹੈ। ਗਵਰਨਮੈਂਟ ਆਫ ਇੰਡੀਆ ਪਾਰ ਕੇਂਦਰ ਸਰਕਾਰ ਨੂੰ ਭਾਵੇਂ ਸਾਡੀ ਸਰਕਾਰ ਹੋਵੇ ਭਾਵੇਂ ਕਿਸੇ ਦੀ ਹੋਵੇ, ਮੈਂ ਤਾਂ ਅਰਦਾਸ ਕਰਦਾ ਵਾਹਿਗੁਰੂ ਨੂੰ ਕਿ ਪੰਜਾਬ ਸਰਕਾਰ ਕਿਸੇ ਦੀ ਵੀ ਹੋਵੇ ਉਹਨੂੰ ਸੂਬੇ ਦਿੱਲੀ ਦੇ ਅੱਗੇ ਘੁਟਨੇ ਨਾ ਟੇਕਣੇ ਪੈਣ। ਠੀਕ ਹੈ ਨੀਲਗਰ, ਪਾਰਟੀ ਲਾਈਨ ਤੋਂ ਉੱਪਰ। ਠੀਕ ਹੈ ਨੀਲਗਰ, ਨੀਲਗਰ ਤੁਹਾਨੂੰ ਇਸ ਡੀਬੀਟੀ ਤੇ ਸ਼ੱਕ ਹੈਗਾ? ਸਾਨੂੰ ਬਿਲਕੁਲ ਸ਼ੱਕ ਹੈਗਾ। ਪਹਿਲੀ ਗੱਲ ਧਿਆਨ ਨਾਲ ਇੱਕ ਦੇ ਸੁਣ ਲਓ ਸਰ, ਕਿ ਜਿਹੜਾ ਸਾਡੇ ਕੋਲ ਟਾਈਮ ਨਹੀਂ ਹੈ, ਸਿਰਫ 5 ਜੂਨ ਤੱਕ ਇਹਨਾਂ ਨੇ ਆਪਣੇ ਜਿਹੜੇ ਹੈ ਉਹ ਰਜਿਸਟਰ ਕਰਾਉਣੇ ਨੇ ਵਿਊਜ਼। ਅਸੀਂ ਮੰਗ ਕੀਤੀ ਅੱਜ ਦੇ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਕਿ ਸਪੈਸ਼ਲ ਸੈਸ਼ਨ ਬੁਲਾ ਕੇ ਤੁਸੀਂ ਸਾਰਿਆਂ ਦੀ ਕੰਸੈਂਟ ਲੈ ਕੇ ਇਸ ਦਾ ਵਿਰੋਧ ਕਰੋ। ਇਹ ਨਾ ਹੋਵੇ ਜੇ ਟਾਈਮ ਨਿਕਲ ਗਿਆ, ਕਿਉਂਕਿ ਜਿਸ ਤਰੀਕੇ ਦਾ ਜਿਹੜਾ ਬਿਜਲੀ ਸੋਧ ਬਿੱਲ ਹੈਗਾ, ਜਿਵੇਂ BSNL ਹਿੰਦੁਸਤਾਨ ਚੋਂ ਬਰਬਾਦ ਇਹਨਾਂ ਨੇ ਕਰਕੇ ਰੱਖਤੀ, ਇਸੇ ਤਰ੍ਹਾਂ ਸਾਰਾ ਕੁਝ ਜਨੇਗਾ, ਸਿਸਟਮ ਬੇਕਾਰ ਹੋ ਜਾਏਗਾ। ਅੱਜ ਤੁਸੀਂ ਲੋਕਾਂ ਦਾ ਲੱਕ ਤੋੜਨ ਤੇ ਲੱਗੇ ਹੋਏ ਹੋ, ਇਹ ਕੁਝ ਵੀ ਨਹੀਂ ਬਚਣਾ ਪੰਜਾਬ ਦੇ ਕੋਲੇ, ਅਪੀਲ ਵੀ ਨਹੀਂ ਕਰ ਸਕਣੀ। ਠੀਕ ਹੈ ਨੀਲਗਰ, ਤੁਹਾਡੇ ਮੁੱਖ ਮੰਤਰੀ ਸਾਹਿਬ ਦੇ ਕੋਲ ਤਾਂ ਟਾਈਮ ਹੀ ਨਹੀਂ, ਉਹ ਤੇ ਕੋਰੋਨਾ ਦੇ ਵਿੱਚ ਲਗਜ਼ਰੀ ਜਿਹੜਾ ਹੈਗਾ ਸੋਸ਼ਲ ਡਿਸਟੈਂਸਿੰਗ ਮੇਨਟੇਨ ਕਰਕੇ ਬੈਠੇ ਹੋਏ ਹੈ, ਔਰ ਸਿਰਫ ਮੰਤਰੀਆਂ ਦੇ ਸਮਝੌਤੇ ਕਰਾਉਣ ਨੂੰ ਬੈਠੇ ਹੋਏ ਹੈ ਕਿ ਜਿਹੜਾ ਹਿੱਸਾ ਪੱਤੀ ਦਾ ਰੌਲਾ ਹੈਗਾ ਮਾਫੀਆ ਦਾ, ਸਿਰਫ ਉਹਦੇ ਤੇ ਤੁਸੀਂ 19 ਦਿਨ ਖਰਾਬ ਕਰਤੇ, ਇਹ ਪੰਜਾਬ ਦਾ ਵੀ ਸੋਚ ਲਓ ਕੁਛ। ਠੀਕ ਹੈ ਚੰਜੀ ਬਰਾੜ, ਇੱਕ ਮਿੰਟ ਪਲੀਜ਼, ਗੁਰਮੀਤ ਮਾਂਗਟ, ਚੰਜੀ ਬਰਾੜ, ਇਲੈਕਟ੍ਰਿਸਿਟੀ ਅਮੈਂਡਮੈਂਟ, ਇੱਕ ਮਿੰਟ ਪਲੀਜ਼ ਮਾਂਗਟ ਸਾਹਿਬ, ਤੁਸੀਂ ਬਹੁਤ ਸਮਝਦਾਰ ਹੋ ਮਾਂਗਟ ਸਾਹਿਬ। ਚੰਜੀ ਬਰਾੜ, ਇਲੈਕਟ੍ਰਿਸਿਟੀ ਅਮੈਂਡਮੈਂਟ ਐਕਟ ਦਾ ਅਕਾਲੀ ਦਲ ਵਿਰੋਧ ਕਰਦਾ ਜਾਂ ਅਕਾਲੀ ਦਲ ਉਸ ਦੇ ਹੱਕ ਵਿੱਚ ਹੈ? ਚੰਜੀ ਬਰਾੜ, ਦੇਖੋ ਮੇਰੀ ਬੇਨਤੀ ਹੈ, ਅੱਜ ਹੀ ਮਸਲਾ ਸਾਹਮਣੇ ਆਇਆ, ਜੋ ਪੰਜਾਬ ਦੇ ਹਿੱਤ ਦੇ ਵਿੱਚ ਨਾ ਹੋਇਆ ਉਹ ਭਾਵੇਂ ਸਾਡੀ ਕੇਂਦਰ ਦੀ ਭਾਈਵਾਲੀ ਵਾਲੀ ਸਰਕਾਰਾਂ ਠੋਕ ਕੇ ਵਿਰੋਧ ਕਰਾਂਗੇ। ਪੰਜਾਬੀ 'ਚ ਇੱਕ ਗੱਲ ਸੁਣ ਲਓ, ਕੋਈ ਵੀ ਮੁੱਦਾ ਹੋਵੇ ਪੰਜਾਬ ਦੇ ਖਿਲਾਫ਼ ਹੋਊਗਾ ਤਾਂ ਠੋਕ ਕੇ ਪੰਜਾਬ ਦੇ ਹਿੱਤ 'ਚ ਖੜਾਂਗੇ, ਭਾਵੇਂ ਮੌਜੂਦਾ ਸਰਕਾਰ ਨਾਲ ਲੈ ਕੇ ਤੁਰ ਪਏ ਅਤੇ ਭਾਵੇਂ ਇਹ ਦਿੱਲੀ ਵਾਲੇ ਵੀ ਨਾਲ ਤੁਰਨ, ਤਾਂ ਸਾਨੂੰ ਕੋਈ ਇਤਰਾਜ਼ ਨਹੀਂ, ਪੰਜਾਬ ਦੇ ਹਿੱਤਾਂ ਲਈ ਅਸੀਂ ਹਰ ਥਾਂ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਇੱਕ ਗੱਲ। ਔਰ ਦੂਜੀ ਗੱਲ, ਮੈਂ ਬੇਨਤੀ ਇਸ ਗੱਲ ਦੀ ਕਰਦੇ ਹਾਂ, ਜਿਵੇਂ ਗਰਗ ਸਾਹਿਬ ਨੇ ਵੀ ਚਲੋ ਗੱਲਾਂ ਕਹੀਆਂ ਜਿਹੜੀਆਂ ਪੰਜਾਬ ਦੇ ਹਿੱਤ 'ਚ ਹੈ, ਕਿ ਮੁੱਖ ਮੰਤਰੀ ਸਾਹਿਬ ਕੋਲ ਵਾਕਿਆ ਹੀ ਟਾਈਮ ਹੈ ਨਹੀਂ ਗਾ, ਪਰ 2-3 ਗੱਲਾਂ ਲਈ ਟਾਈਮ ਬੜਾ ਹੈਗਾ। ਜਿਵੇਂ ਇਹਨਾਂ ਨੇ ਘਬਲਿਆਂ ਦੀ ਗੱਲ ਕਰਤੀ ਹੈ, ਮੈਂ ਉਹ ਦੁਬਾਰਾ ਨਹੀਂ ਕਰੂੰਗਾ, ਕਿ 676 ਕਰੋੜ ਰੁਪਏ ਦਾ ਸ਼ਰਾਬ ਦੇ ਠੇਕੇਦਾਰਾਂ ਨੂੰ ਕਰਫਿਊ ਦੇ ਵਿੱਚ ਰਿਬੇਟ ਦੇ ਦੇਣੀ, 250 ਕਰੋੜ ਮਾਈਨਿੰਗ ਵਾਲਿਆਂ ਨੂੰ ਕਰਫਿਊ ਦੇ ਵਿੱਚ ਰਿਬੇਟ ਦੇ ਦੇਣੀ, ਉਹਨਾਂ ਲਈ ਟਾਈਮ ਹੈਗਾ। ਔਰ ਜੇ ਪੰਜਾਬ ਦੇ ਹਿੱਤਾਂ ਦੀ ਐਡੀ ਵੱਡੀ ਗੱਲ ਕੋਈ ਹੈਗੀ ਹੈ ਜਾਂ ਜੋ ਵੀ ਐਕਟ ਜਾਂ ਕੋਈ ਉਹਦੇ 'ਤੇ ਟਿੱਪਣੀ ਪੰਜਾਬ ਸਰਕਾਰ ਨੇ ਦੇਣੀ ਹੈ, ਮੇਰੀ ਬੇਨਤੀ ਹੈ ਮੁੱਖ ਮੰਤਰੀ ਸਾਹਿਬ ਆਪਦੇ ਤੌਰ 'ਤੇ ਦੇ ਸਕਦੇ ਆ ਜਾਂ ਸਾਂਝਾ ਸੈਸ਼ਨ ਬੁਲਾ ਕੇ ਦੇ ਸਕਦੇ ਆ, ਪੰਜਾਬ ਦੇ ਹਿੱਤਾਂ ਦੇ ਵਿੱਚ ਜਿਹੜੀ ਗੱਲ ਨਹੀਂ ਹੈ, ਕਿਰਪਾ ਕਰਕੇ ਡਟ ਕੇ ਪਹਿਰਾ ਦੇਣ ਸਾਰਾ ਪੰਜਾਬ। ਠੀਕ ਹੈ, ਇੱਕ ਆਖਰੀ ਸਵਾਲ ਲਊਂਗਾ ਤਿੰਨੇ ਮਹਿਮਾਨਾਂ ਤੋਂ। ਚੰਜੀ ਬਰਾੜ, ਟਿਊਬਵੈਲ ਕਨੈਕਸ਼ਨ ਰਿਵਿਊ ਹੋਣੇ ਚਾਹੀਦੇ ਆ? ਨਹੀਂ, ਕੋਈ ਰਿਵਿਊ ਨਹੀਂ ਹੋਣੇ ਚਾਹੀਦੇ। ਕਿਸਾਨ ਐਸੀ ਕਿਸੇ ਵੀ ਸਥਿਤੀ 'ਚ ਨਹੀਂ ਕਿ ਕਿਸਾਨ ਨੂੰ ਜਿਹੜੀ ਥੋੜ੍ਹੀ ਬਹੁਤੀ ਸਬਸਿਡੀ ਮਿਲਦੀ ਹੈ ਉਹਨੂੰ ਕੋਈ ਰਿਵਿਊ ਕਰਕੇ ਉਹਨਾਂ ਦਾ ਗਾਟਾ ਵੱਢਣ ਦੀ ਕਿਸੇ ਤਰੀਕੇ ਕੋਸ਼ਿਸ਼। ਠੀਕ ਹੈ, ਗੁਰਮੀਤ ਮਾਂਗਾ, ਟਿਊਬਵੈਲ ਕਨੈਕਸ਼ਨ ਰਿਵਿਊ ਹੋਣੇ ਚਾਹੀਦੇ ਆ? ਨਹੀਂ ਜੀ, ਮੇਰਾ ਪਰਸਨਲ ਓਪੀਨੀਅਨ ਇਹ ਹੈ ਕਿ ਹਲੇ ਇਹਦੇ ਤੇ ਪੂਰੀ ਸਟੱਡੀ ਕਰਨ ਦੀ ਲੋੜ ਹੈ, ਉਸ ਤੋਂ ਬਗੈਰ ਨਹੀਂ ਕੀਤੇ ਜਾਣੇ ਚਾਹੀਦੇ। ਟਿਊਬਵੈਲ ਕਨੈਕਸ਼ਨ ਰਿਵਿਊ ਹੋਣੇ ਚਾਹੀਦੇ ਆ? ਬਿਲਕੁਲ ਰਿਵਿਊ ਹੋਣੇ ਚਾਹੀਦੇ ਆ, ਔਰ ਜਿਹੜੇ ਧਨਾੜ ਅਨਸੈਸਰੀ ਲੋਕਾਂ ਨੂੰ ਐਡਵਾਂਟੇਜ ਦੇ ਕੇ ਔਰ ਗਰੀਬ ਕਿਸਾਨ ਦਾ ਗਲਾ ਘੁੱਟਿਆ ਜਾ ਰਿਹਾ ਹੈਗਾ ਉਹ ਬੰਦ ਹੋਣਾ ਚਾਹੀਦਾ ਹੈ, ਜਾਨੀ ਕਿ ਜਿਹੜੀ ਪਾਰਸ਼ਲਿਟੀ ਉਹ ਬੰਦ ਹੋਣੀ। ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਦਾ ਵੀ ਪਤਾ ਲੱਗ ਗਿਆ ਵੀ ਇਹਨਾਂ ਨੇ ਵੀ ਹਾਂ। ਨਹੀਂ, ਸਾਨੂੰ ਪਤਾ ਲੱਗ ਗਿਆ, ਤੁਸੀਂ ਸਿਰਫ ਰਾਜਨੀਤੀ ਕਰ ਦਿਓ ਬਰਾੜ ਸਾਹਿਬ, ਕਿਸਾਨਾਂ ਦੇ ਨਾਂ ਦੇ ਉੱਤੇ ਔਰ ਤੁਹਾਡੀ ਪ੍ਰਯੋਰਤ ਦੇ ਵਿੱਚ ਕਿਸਾਨਾਂ ਦੇ ਸਭ ਤੁਸੀਂ ਵੱਧ ਜਿਹੜਾ ਹੈ ਬਿੱਲ ਲਾਉਣ ਲਈ ਸਰਕਾਰ ਦਾ ਸਾਥ ਦੇਈ ਜਾਂਦੇ ਹੋ, ਚਲੋ ਬਹੁਤ ਧੰਨਵਾਦ ਨੀਲਗਰ ਤੁਹਾਡਾ, ਚੰਜੀ ਬਰਾੜ ਤੁਹਾਡਾ ਵੀ ਬਹੁਤ ਧੰਨਵਾਦ, ਆਪਣਾ ਵਕਤ ਇੰਨਾ ਹੀ ਹੈ। ਗੁਰਮੀਤ ਮਾਂਗਟ ਤੁਹਾਡਾ ਵੀ ਬਹੁਤ ਧੰਨਵਾਦ, ਇਸ ਪੈਨਲ ਦੇ ਵਿੱਚ ਜਿਹੜੀਆਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਉਹ ਆਈਆਂ ਕਿ ਇਲੈਕਟ੍ਰਿਸਿਟੀ ਅਮੈਂਡਮੈਂਟ ਐਕਟ ਹੈ ਜਿਹੜਾ ਉਹਦੇ ਬਾਰੇ ਸਾਨੂੰ ਸੋਚਣਾ ਪਵੇਗਾ, ਪੰਜਾਬ ਸਰਕਾਰ ਨੂੰ ਵਿਰੋਧ ਜਿਤਾਉਣਾ ਚਾਹੀਦਾ। ਇਹ ਵੀ ਕਿਹਾ ਜਾ ਰਿਹਾ ਕਿ ਸਾਂਝਾ ਇਜਲਾਸ ਸੱਦ ਲੈਣਾ ਚਾਹੀਦਾ ਤਾਂ ਜੋ ਸਾਰਿਆਂ ਦੀ ਰਾਏ ਸਾਹਮਣੇ ਆ ਸਕੇ, ਪਰ ਸਮਾਂ ਬਹੁਤ ਘੱਟ ਹੈਗਾ। ਇਸ ਘੱਟ ਸਮੇਂ ਦੇ ਵਿੱਚ ਛੋਟੇ ਕਿਸਾਨ ਦਾ ਕੀ ਹੋਵੇਗਾ? ਮੈਂ ਵਾਰ ਵਾਰ ਛੋਟੇ ਕਿਸਾਨ ਦਾ ਸਵਾਲ ਕਰਦਾ ਪਿਆ, ਅਤੇ ਇਸੇ 'ਤੇ ਸਾਡੀ ਇਕੋਨਮੀ ਟਿੱਕੀ ਹੋਈ ਹੈ, ਇਸੇ ਸਾਡਾ ਢਿੱਡ ਵੀ ਟਿਕਿਆ ਹੋਇਆ। ਪਰ ਜਦੋਂ ਛੋਟਾ ਕਿਸਾਨ ਮਰੇਗਾ ਉਦੋਂ ਫਿਰ ਦੁੱਖ ਹੋਵੇਗਾ, ਫਿਰ ਆਖਾ ਕੌਣ ਹੈਗਾ, ਫਿਰ ਪੋਲੀਟਿਕਸ ਹੋਵੇਗੀ। ਇਸ ਰਾਜਨੀਤੀ ਅੱਗੇ ਇਹੀ ਸਵਾਲ ਹੈਗਾ, ਜੇ ਕਿਸਾਨਾਂ ਦੇ ਤੁਸੀਂ ਸਹੀ ਮਿਹਨਤ 'ਚ ਹਤੈਸ਼ੀ ਹੋ, ਰਾਖੇ ਹੋ,
ਤੁਸੀਂ ਸਹੀ ਤਰੀਕੇ ਨਾਲ ਫੈਸਲੇ ਕਰੋ, ਛੋਟਾ ਕਿਸਾਨ ਕਿਤੇ ਖੁਦਕੁਸ਼ੀਆਂ ਦੇ ਰਾਹ ਫੇਰ ਨਾ ਪੈ ਜਾਵੇ, ਕਿਉਂਕਿ ਛੋਟਾ ਕਿਸਾਨ ਤਾਂ ਪਹਿਲਾਂ ਹੀ ਮਰਦਾ ਪਿਆ। ਬਹੁਤ ਧੰਨਵਾਦ।